ਅੱਜ ਦਾ ਜਿਹੜਾ ਸ਼ੋ ਹੈਗਾ ਇਹ ਬੜਾ ਅੱਛਾ ਸ਼ੋ ਵਿਦ ਥੋੜਾ ਕੁਝ ਡਿਫਰੈਂਟ ਹੈਗਾ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਮੈਂ ਨਿਸਪਾਤ ਜਾਲੀ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਹਾਂ ਲੇਟ ਸ਼ੋ ਲੈ ਕੇ। ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕੁਝ ਡਿਫਰੈਂਟ ਇੰਟੈਲੈਕਚੁਅਲ ਗੈਸਟ ਲੈ ਕੇ ਆਵਾਂ। ਅੱਜ ਮੇਰੇ ਪਾਸ ਗੈਸਟ ਵੀ ਹੈਗੇ ਨੇ, ਮੈਂ ਗੈਸਟ ਬਾਅਦ 'ਚ ਇੰਟਰੋਡਿਊਸ ਕਰਾਵਾਂਗਾ। ਪਹਿਲਾਂ ਮੈਂ ਲਾਸਟ ਵੀਕ ਦੀ ਗੱਲ ਕਰਦਾ, ਤੁਹਾਨੂੰ ਪਤਾ ਸੀ ਲਾਸਟ ਸ਼ੋ ਕੀਤਾ ਸੀਗਾ ਡਾਕਟਰ ਰੰਜ ਕੋਚ ਦੇ ਨਾਲ, ਜਿੱਥੇ ਅਸੀਂ ਕੋਵਿਡ ਬਾਰੇ ਗੱਲ ਵਗੈਰਾ ਕੀਤੀ ਸੀਗੀ। ਬੜੇ ਪ੍ਰੋਫੈਸ਼ਨਲ ਬੰਦੇ ਲੈ ਕੇ ਨਾ, ਜਿਹੜਾ ਟੌਪਿਕ ਹੁੰਦਾ ਉੱਦਾਂ ਦੇ ਪ੍ਰੋਫੈਸ਼ਨਲ ਅਸੀਂ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਕਿ ਜੋ ਵੀ ਮੁੱਦਾ ਹੈਗਾ ਜਾਂ ਕੋਈ ਤਕਲੀਫ ਹੈਗੀ ਹੈ, ਕੁਝ ਵੀ ਹੋ ਰਿਹਾ ਦੁਨੀਆ ਦੇ ਵਿੱਚ, ਉੱਦਾਂ ਦਾ ਗੈਸਟ ਲੈ ਕੇ ਆਈਏ ਤਾਂ ਕਿ ਤੁਸੀਂ ਉਹਨਾਂ ਨੂੰ ਕਾਲ ਕਰਕੇ ਜੋ ਵੀ ਸਵਾਲ ਪੁੱਛਣੇ ਤੁਸੀਂ ਪੁੱਛ ਸਕਦੇ ਹੋ। ਤੋ ਬੜਾ ਅੱਛਾ ਲੱਗਿਆ ਸੀ, ਬੜੀ ਅੱਛੀ ਫੀਡਬੈਕ ਆਈ ਲਾਸਟ ਵੀਕ ਦੀ। ਮੈਂ ਸ਼ੁਕਰਾਨਾ ਕਰਦਾ ਡਾਕਟਰ ਰੰਜ ਕੋਚ ਦਾ ਕਿ ਉਹਨਾਂ ਨੇ ਟਾਈਮ ਕੱਢ ਕੇ ਆਣ ਕੇ ਸ਼ੋਅ ਦੇ ਵਿੱਚ ਆਪਣੀ ਐਕਸਪੀਰੀਅੰਸ ਸ਼ੇਅਰ ਕੀਤਾ। ਉਮੀਦ ਰੱਖਦੇ ਹਾਂ ਕਿ ਵਾਪਸ ਵੀ ਉਹਨਾਂ ਨੂੰ ਬੁਲਾਵਾਂਗੇ। ਲੋਕਾਂ ਦੀ ਡਿਮਾਂਡ ਸੀਗੀ ਕਿ ਡਾਇਬੀਟਿਕ ਦੇ ਉੱਪਰ ਗੱਲ ਕੀਤੀ ਜਾਏਗੀ। ਉਹ ਕਾਫੀ ਐਕਸਪਰਟ ਉਹਦੇ ਫੀਲਡ ਦੇ ਵਿੱਚ, ਉਹਨਾਂ ਨੂੰ ਦੁਬਾਰਾ ਬੁਲਾਇਆ ਜਾਏਗਾ ਅਤੇ ਵੀ ਵਿਲ ਲੈਟ ਯੂ ਨੋ ਦਾ ਡੇਟ। ਅੱਜ ਦਾ ਜਿਹੜਾ ਸ਼ੋਅ ਹੈਗਾ ਇਹ ਬੜਾ ਅੱਛਾ ਸ਼ੋਅ ਵਿਦ ਥੋੜਾ ਕੁਝ ਡਿਫਰੈਂਟ ਹੈਗਾ। ਇਹ ਸਾਰੇ ਦਾ ਸਾਰਾ ਸ਼ੋਅ ਅੱਜ ਇਹਨਾਂ ਦੀ ਜਿਹੜੀ ਵਾਚਿਸ ਹੈਗੀਆਂ, ਤੁਸੀਂ ਹੁਣ ਹੀ ਦੇਖੋਗੇ ਥੋੜ੍ਹੀ ਦੇਰ, ਖਾਲਸਾ 1699 ਵਾਚਿਸ, ਬੜੀ ਵੱਡੀ। ਅਸੀਂ ਨਾ ਗੱਲਬਾਤ ਮੈਂ ਪਹਿਲਾਂ ਨਹੀਂ ਕਰਦਾ, ਮੈਨੂੰ ਲੱਗਦਾ ਬੈਸਟ ਚੀਜ਼ ਹੈ ਕਿ ਮੈਂ ਆਪਣੇ ਗੈਸਟ ਨੂੰ ਇੰਟਰੋਡਿਊਸ ਕਰਦੇ, ਫਿਰ ਅਸੀਂ ਗੱਲਬਾਤ ਕਰਾਂਗੇ। ਅਤੇ ਤੁਸੀਂ ਪਲੀਜ਼ ਕੀਪ ਵਾਚਿੰਗ ਸਮਥਿੰਗ ਵੈਰੀ ਇੰਟਰਸਟਿੰਗ। ਇਟਸ ਵੈਰੀ ਮਚ ਲਾਈਕ ਅ ਬ੍ਰੇਕਿੰਗ ਨਿਊਜ਼ ਕਿ ਕੀ ਹੋ ਰਿਹਾ ਦੁਨੀਆ ਦੇ ਵਿੱਚ, ਕਿਸ ਤਰ੍ਹਾਂ ਕਿਸੇ ਨੇ ਕੋਈ ਚੀਜ਼ ਬਣਾ ਕੇ ਬਾਹਰ ਕੱਢੀ ਹੈ। ਇਟਸ ਵਰਥ ਵਾਚਿੰਗ ਇਟ। ਮੈਂ ਉਮੀਦ ਰੱਖਦਾ ਤੁਸੀਂ ਐਂਡ ਤੱਕ ਦੇਖੋਗੇ। ਅਤੇ ਚਲੋ ਮੈਂ ਟਾਈਮ ਨਾ ਵੇਸਟ ਕਰ ਦੇਵਾਂ। ਮੇਰੇ ਆਪਣੇ ਨਾਲ ਸਾਡੇ ਗੈਸਟ ਹੈਗੇ ਸਰਦਾਰ ਅਵਤਾਰ ਸਿੰਘ, ਇਜ਼ ਅ UK ਬ੍ਰਾਂਡ ਐਂਬੈਸਡਰ ਫॉर द ਖਾਲਸਾ 1699 ਵਾਚਿਸ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਪਹਿਲੇ ਤਾਂ ਥੈਂਕ ਯੂ ਸੋ ਮਚ, ਤੁਸੀਂ ਟਾਈਮ ਕੱਢ ਕੇ ਆਏ ਹੋ। ਥੈਂਕ ਯੂ ਫॉर ਹੈਵਿੰਗ ਮੀ, ਰੀਅਲੀ ਐਪਰੀਸ਼ੀਏਟ। ਤੁਹਾਡਾ ਤਾਂ ਫਰਜ਼, ਜਿੱਦਾਂ ਮੈਂ ਕਹਿ ਕੇ ਹਟਿਆ ਸ਼ੁਰੂਆਤ ਦੇ ਵਿੱਚ ਕਿ ਜਿਹੜਾ ਮੁੱਦਾ ਹੁੰਦਾ ਸੀ ਉਹਦਾ ਦੇ ਪ੍ਰੋਫੈਸ਼ਨਲ ਲੈ ਕੇ ਆਉਂਦੇ ਹੋ। ਹਾਂਜੀ, ਹੁਣ ਵਾਚਿਸ ਬਾਰੇ ਖਾਲਸਾ 1699 ਅਤੇ ਤੁਸੀਂ ਬ੍ਰਾਂਡ ਐਂਬੈਸਡਰ ਆ ਗਏ ਤਾਂ ਤੁਹਾਡਾ ਫਰਜ਼ ਬਣਦਾ ਹੈ। ਹਾਂਜੀ, ਥੈਂਕ ਯੂ ਨਾ, ਐਪਰੀਸ਼ੀਏਟ ਕਰਦੇ ਹਾਂ ਤੁਸੀਂ ਸਾਨੂੰ ਸਮਾਂ ਦਿੱਤਾ ਹੈ ਤਾਂ ਬੁਲਾਇਆ ਸਾਨੂੰ। ਨਹੀਂ ਭਾਜੀ, ਬਹੁਤ ਅੱਛੀ ਗੱਲ ਹੈ, ਬਿਕੋਜ਼ ਸਾਡਾ ਮਕਸਦ ਹੁੰਦਾ ਕਿ ਜੋ ਅਸੀਂ ਇਨਫੋਰਮੇਸ਼ਨ ਦੇਣੀ ਹੈ ਉਹ ਗੈਸਟ ਪਾਸ ਇਨਫ ਨੌਲੇਜ ਹੈਗੀ ਆ। ਕਿਸੇ ਵੀ ਸਬਜੈਕਟ ਦੀ ਤੁਸੀਂ ਗੱਲ ਕਰਦੇ ਹੋ, ਕੋਈ ਮੁੱਦੇ ਦੀ ਗੱਲ ਕਰਦੇ ਹੋ, ਕੋਈ ਬਿਮਾਰੀ ਦੀ ਗੱਲ ਕਰਦੇ ਹੋ, ਜਾਂ ਕੋਈ ਚੀਜ਼ ਜਿੱਦਾਂ ਅੱਜ ਅਸੀਂ ਦਿਖਾ ਰਹੇ ਉਹਦੀ ਗੱਲ ਕਰਦੇ ਆ। ਆਮ ਸੋ ਓਨਰਡ, ਸੋ ਇੰਪ੍ਰੈਸ ਵਿਦ ਜੋ ਮੈਂ ਅੱਜ ਦੇਖ ਰਿਹਾ ਟੇਬਲ ਦੇ ਉੱਪਰ। ਅਸੀਂ ਪਹਿਲਾਂ ਇਹਦੇ 'ਤੇ ਸਟਾਰਟ ਕਰਦੇ ਹਾਂ ਵਾਚਿਸ, ਖਾਲਸਾ 1699 ਬ੍ਰਾਂਡ ਵਾਚਿਸ। ਇਹ ਜਿਹੜੇ ਵਾਚਿਸ ਹੈਗੇ ਨੇ ਆਪਣੇ, ਇਹਨਾਂ ਦਾ ਜਿਹੜਾ ਆਦਮੀ ਇਹਦੇ ਪਿੱਛੇ ਜਿਹਨੇ ਆਪਣੇ ਦਿਮਾਗ 'ਚੋਂ ਆਈਡੀਆ ਕੱਢ ਕੇ ਐਕਸੀਕਿਊਟ ਕੀਤਾ ਹੈ ਇਨਟੂ ਦ ਮਾਰਕੀਟ, ਉਹਨਾਂ ਦਾ ਨਾਮ ਡੈਨੀ ਸਿੰਘ ਫਰੋਮ ਆਸਟ੍ਰੇਲੀਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਮੈਂ ਸਰਦਾਰ ਅਵਤਾਰ ਸਿੰਘ ਗੱਲ ਕਰਦੇ ਹਾਂ। ਇਹਦਾ ਖਾਲਸਾ 1699 ਨਾਮ ਕਿਉਂ ਰੱਖਿਆ ਗਿਆ ਇਹਦਾ? ਸਾਨੂੰ ਤਾਂ ਪਤਾ ਹੈ ਖਾਲਸਾ ਸਾਡੇ ਲਈ ਕਿੰਨਾ ਅਹਿਮੀਅਤ ਰੱਖਦਾ ਹੈ। ਸਾਡਾ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਨੂੰ 1699 ਦੇ ਵਿੱਚ ਸ਼ੁਰੂ ਕੀਤਾ ਸੀ। ਇੱਕ ਨਵਾਂ ਉਪਰਾਲਾ, ਇੱਕ ਸੰਤ ਸਿਪਾਹੀ ਦੇ ਰੂਪ ਦੇ ਵਿੱਚ। ਉਸ ਨੂੰ ਅਸੀਂ ਜ਼ਹਿਨ 'ਚ ਲੈ ਕੇ ਅਸੀਂ ਪ੍ਰਾਊਡ ਮਹਿਸੂਸ ਹੁੰਦੇ ਹਾਂ। ਤਾਂ ਇਸ ਨੂੰ ਸਾਨੂੰ ਹੋਰ ਪ੍ਰਚਲਿਤ ਕਰਨਾ ਚਾਹੀਦਾ ਦੁਨੀਆ ਦੇ ਵਿੱਚ। ਕਿਉਂ ਨਹੀਂ ਅਸੀਂ ਵਾਚ ਬ੍ਰਾਂਡ ਦਾ ਨਾਂ ਹੀ ਰੱਖ ਲਈਏ ਖਾਲਸਾ 1699 ਵਾਚਿਸ। ਪਰ ਦੇਖੋ ਇੱਕ ਬੜੀ ਵੱਡੀ ਗੱਲ ਅਵਤਾਰ ਸਿੰਘ ਜੀ, ਅਸੀਂ ਨਾ ਬੜੇ ਪ੍ਰਾਊਡ ਫੀਲ ਕਰਦੇ ਹਾਂ ਐਕਸਪੈਂਸਿਵ ਵਾਚਾਂ ਪਾ ਕੇ, ਬ੍ਰਾਂਡਡ ਵਾਚਿਸ ਹੁੰਦੀਆਂ ਨੇ, ਹੈ ਜਿਹੜੇ ਵੀ ਪਾਣੀ ਬੰਦਾ ਸ਼ੋਅ ਆਫ ਕਰਦਾ ਹੈ। ਅਗਰ ਖਾਲਸਾ 1699 ਉੱਪਰ ਖੰਡਾ ਲੱਗਿਆ, ਉਹ ਵਾਚ ਇੱਕ ਬ੍ਰਾਂਡਡ ਬਣੇ, ਇੱਕ ਸਿੱਖ ਦੇ ਹਿਸਾਬ ਨਾਲ ਕੋਈ ਬ੍ਰਾਂਡ ਇਹਦੇ ਵਾਲਾ ਕੰਪੇਅਰ ਨਹੀਂ ਕਰ ਸਕਦਾ। ਉਹੀ ਤਾਂ ਗੱਲ ਹੈ, ਅਸੀਂ ਕਾਫੀ ਪੈਸੇ ਲੱਖਾਂ ਦੇ ਵਿੱਚ ਲਾਉਂਦੇ ਹਾਂ ਰਾਡੋ ਦੇ, ਜੋ ਵੀ ਕੁਛ ਵੱਡੇ ਵੱਡੇ ਬ੍ਰਾਂਡਸ ਪਾਉਂਦੇ ਹਾਂ, ਪਰ ਉਹਦੀ ਅਹਿਮੀਅਤ ਕੀ ਹੈ? ਸਟੇਟਸ ਹੀ ਹੈ, ਕਿਸੇ ਹੋਰ ਦੀ ਸਟੇਟਸ ਬਣਾਈ ਹੈ। ਅਸੀਂ ਕਿਉਂ ਨਾ ਅਸੀਂ ਖਾਲਸਾ ਦਾ, ਆਪਣੀ ਕਮਿਊਨਿਟੀ, ਆਪਣਾ ਧਰਮ ਦਾ ਨਾਂ ਰੋਸ਼ਨ ਕਰਕੇ, ਉਸ ਚੀਜ਼ ਪ੍ਰਾਊਡ ਕਰਕੇ ਅਸੀਂ ਆਪਣੀ ਰਿਸਟ ਨੂੰ ਜੋ ਦੇਖਦੇ ਹਾਂ ਟਾਈਮ, ਕਿਉਂ ਨਾ ਦੇਖੀਏ ਖਾਲਸਾ ਦਾ ਟਾਈਮ, ਖੰਡਾ, ਤਾਂ ਉਹਨੂੰ ਸਾਨੂੰ ਰਿਮਾਈਂਡਰ ਮਿਲੂਗਾ। ਤੁਸੀਂ ਆਪਣੀ ਕਲੌਕ ਪਰ ਦੇਖਦੇ, ਤੁਸੀਂ ਵੀ ਪਾਈ ਵਾਚ? ਹਾਂਜੀ ਹਾਂਜੀ, ਮੈਂ ਵੀ ਹੁਣ ਪਾਈ ਹੈ ਪਿਛਲੇ ਸਾਲ ਦੀ। ਤਾਂ ਮੈਨੂੰ ਤਾਂ ਇੰਨੇ ਕੰਪਲੀਮੈਂਟਸ ਮਿਲਦੇ ਆ, ਸਿਰਫ ਸਿੱਖ ਕਮਿਊਨਿਟੀ ਤੋਂ ਨਹੀਂ, ਵਾਈਡਰ ਵੀ ਪੁੱਛਦੇ ਆ ਕਿਹੜੀ ਵਾਚ ਹੈ, ਕਿੱਥੋਂ ਮਿਲੀ ਹੈ, ਸਾਨੂੰ ਵੀ ਦੱਸੋ। ਤਾਂ ਇੰਪਰੈਸ਼ਨ ਹੈਗਾ, ਇੰਨੀ ਕੁਆਲਿਟੀ ਨਾਲ ਵਾਚਿਸ ਬਣਾਈ ਹੈ, ਇੰਨੀ ਰੀਝ ਨਾਲ ਬਣਾਈ ਹੈ ਡਿਜ਼ਾਈਨਸ। ਤਾਂ ਕਿਉਂ ਨਾ ਸਾਨੂੰ ਆਪਣੀ ਹੋਰ ਵੀ ਪ੍ਰੋਡਕਟ ਸਾਡੇ ਬ੍ਰਾਂਡ ਦਾ ਹੋਵੇ। ਹੋਰ ਅਸੀਂ ਧਰਮ ਦੇਖਦੇ ਆ, ਉਹ ਕਾਫੀ ਬਿਜ਼ਨਸ ਮਾਈਂਡਡ ਹੈ, ਇਨੋਵੇਟਿਵ ਹੈਗੇ ਆ। ਸਿੱਖ ਵੀ ਇਨੋਵੇਟਿਵ ਹੈ। ਦੇਖੋ ਕਿੰਨੇ ਉਪਰਾਲੇ ਕੀਤੇ ਸਾਡੇ ਗੁਰੂਆਂ ਨੇ ਕੀਤੇ ਆ,
ਬਾਕੀ ਸਿੱਖਾਂ ਨੇ ਅਸੀਂ ਦੇਖਿਆ ਕਿੰਨੇ ਬਿਜ਼ਨਸ ਚਲਾਏ ਆ, ਇੰਫਰਾਸਟਰਕਚਰਸ ਬਣਾਏ ਆ, ਕਿਉਂ ਨਾ ਅਸੀਂ ਇੱਕ ਲਕਸ਼ਰੀ ਆਈਟਮ ਵੀ ਗੁੱਡ ਕੁਆਲਿਟੀ ਵਾਚਿਸ ਕਿਉਂ ਨਾ ਬਣਾਈਏ। ਪਰ ਇੱਕ ਗੱਲ ਪਤਾ ਕੀ ਹੈਗੀ ਆ, ਇਹ ਇੱਕ ਤੇ ਆਪਣਾ ਰਿਲੀਜੀਅਸ ਹੈਗਾ, ਖੰਡਾ ਉੱਪਰ ਛਪਿਆ ਹੋਏਗਾ। ਕਿਸੇ ਰਿਲੀਜਨ ਨੇ ਅੱਜ ਕਿੰਨੇ ਬੇਸ਼ੁਮਾਰ ਪਤਾ ਨਹੀਂ ਕਿੰਨੇ ਤਾਦਾਦ 'ਚ ਰਿਲੀਜਨ ਹੈਗੇ ਤਰ੍ਹਾਂ ਤਰ੍ਹਾਂ ਦੇ, ਕਿਸੇ ਨੇ ਇਹ ਚੀਜ਼ ਨਹੀਂ ਕੱਢੀ। ਖਾਲਸਾ ਸਾਰਿਆਂ ਨੂੰ ਨੰਬਰ 1। ਤੇ ਇਹ ਪਹਿਲਾਂ ਤੇ ਬੜੀ ਫਖਰ ਦੀ ਗੱਲ ਹੈ। ਹਾਂਜੀ ਜ਼ਰੂਰ ਹੈ, ਬਹੁਤ ਫਖਰ ਦੀ ਗੱਲ ਹੈ, ਸਾਡੀ ਕੌਮ ਨੂੰ ਖੁਸ਼ੀ ਵਾਲੀ ਗੱਲ ਹੈ। ਬਿਲਕੁਲ ਅਸੀਂ ਆਪਣੇ ਆਪ ਨੂੰ ਗਿਫਟ ਕਰ ਸਕਦੇ ਖੰਡੇ ਦੀ ਵਾਚ, ਕਿਸੇ ਨੂੰ ਉਸ ਚੀਜ਼ ਨੂੰ ਜਿਹੜੀ ਇਕੱਲੀ ਇੱਕ ਘੜੀ ਨਹੀਂ ਰਹਿੰਦੀ, ਉਹ ਇੱਕ ਮੈਮਰੀ ਹੈ, ਸਾਡੀ ਹੈਰੀਟੇਜ ਕੀ ਹੈ, ਸਾਡੀ ਰਿਚ ਹਿਸਟਰੀ ਕੀ ਹੈ। ਮੈਂ ਦੱਸਦਾ ਜੰਮਾ ਬਾਈ ਦਾ ਬਾਈ, ਤੁਸੀਂ ਕਿਸੇ ਤਰ੍ਹਾਂ ਦੀ ਇਨਕੁਆਇਰੀ ਕਰਨੀ, ਅਸੀਂ ਹੁਣੇ ਤੁਹਾਨੂੰ ਫੋਟੋ ਵਗੈਰਾ ਦਿਖਾਵਾਂਗੇ, ਕਿਉਂਕਿ ਕਾਫੀ ਡਿਫਰੈਂਟ ਤਰ੍ਹਾਂ ਦੇ ਬ੍ਰਾਂਡਡ ਹੈਗੀਆਂ ਨੇ ਉਹ, ਤੇ ਉਹਨਾਂ ਦੇ ਨਾਮ ਵੀ ਬੜੇ ਡਿਫਰੈਂਟ ਹੈ। ਮੇਰੇ ਪਾਸ ਲਿਸਟ ਨਹੀਂ ਹੈਗੀ ਕਿਉਂਕਿ ਬੜੀ ਵੱਡੀ ਲਿਸਟ ਹੈ, ਤੇ ਮੈਂ ਤੁਹਾਨੂੰ ਟੈਲੀਫੋਨ ਦੱਸ ਦਿੰਦਾ 0121 551 1001 ਤੇ ਤੁਸੀਂ ਕਾਲ ਕਰਕੇ ਕਿਸੇ ਤਰ੍ਹਾਂ ਦੀ ਤੁਸੀਂ ਇਨਕੁਆਇਰੀ ਕਰਨੀ ਆ ਕਰ ਸਕਦੇ ਹੋ। ਸਾਡੀ ਲਾਈਨਸ ਆਰ ਓਪਨ, ਪਲੀਜ਼ ਡੂ ਕਾਲ ਇਨ। ਨੰਬਰ ਸਕਰੀਨ ਉੱਪਰ ਵੀ ਆ ਰਿਹਾ, ਤੁਸੀਂ ਕਾਲ ਕੇ ਕੁਝ ਵੀ ਪੁੱਛਣਾ ਚਾਹੁੰਦੇ ਹੋ ਇਹਨਾਂ ਦੇ ਬਾਰੇ, ਅੱਛਾ ਹੋਏਗਾ ਕਿ ਤੁਸੀਂ ਆਪਣਾ ਪਤਾ ਕਰੋ ਕਿ ਕਿੱਦਾਂ ਹੋਈਆਂ, ਕਿਸ ਤਰ੍ਹਾਂ ਹੋਈਆਂ। ਅਸੀਂ ਗੱਲ ਕਰਾਂਗੇ, ਬਾਕੀ ਪ੍ਰੋਗਰਾਮ 'ਚ ਪਤਾ ਲੱਗੇਗਾ। ਇਹਦੇ ਪਿੱਛੇ ਜਿਹੜਾ ਦਿਮਾਗ ਹੈਗਾ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਸ਼ੁਰੂਆਤ ਦੇ ਵਿੱਚ, ਆਪਣੇ ਸਰਦਾਰ ਡੈਨੀ ਸਿੰਘ ਫਰਮ ਆਸਟ੍ਰੇਲੀਆ। ਅਵਤਾਰ ਜੀ, ਜਦੋਂ ਤੁਸੀਂ ਨਾ ਜਵਾਨ ਹੁੰਦੇ ਹੋ, ਯੂ ਆਰ ਫੁੱਲ ਆਫ ਆਈਡੀਆਸ, ਬ੍ਰੇਨ ਰੈਟਲ ਹੁੰਦਾ ਆਈਡੀਆ ਦੇ ਨਾਲ, ਅਤੇ ਉਹ ਕਿੰਨੀ ਦਫਾ ਜਦੋਂ ਤੁਸੀਂ ਦੇਖਦੇ ਹੋ 50-60 ਸਾਲ ਦੇ ਹੋ ਜਾਂਦੇ ਤੇ ਆਈਡੀਆ ਉੱਥੇ ਰਹਿ ਜਾਂਦੇ ਨੇ। ਬੜੇ ਘੱਟ ਲੋਕ ਹੈ, ਆਈ ਥਿੰਕ ਦੇ ਆਰ ਹੈਂਡਫੁੱਲ ਹੀ ਹੋਣਗੇ ਜਿਹੜੇ ਸਕਸੈਸ ਹੁੰਦੇ ਨੇ, ਜਿਹੜਾ ਉਹਨਾਂ ਦੇ ਮਾਈਂਡ 'ਚ ਆਈਡੀਆ ਅਤੇ ਉਹ ਐਕਚੁਅਲੀ ਐਕਸੀਕਿਊਟ ਕਰਕੇ ਮਾਰਕੀਟ 'ਚ ਚੀਜ਼ ਲੈ ਆਉਂਦੇ ਨੇ। ਉਹ ਤਾਂ ਹੁਣ ਜੇ ਅਸੀਂ ਦੇਖੀਏ ਬਿਜ਼ਨਸ ਵਰਲਡ ਵਿੱਚ ਕੀ ਕਹਿੰਦੇ ਆ, ਆਈਡੀਆਜ਼ ਡੋਂਟ ਕ੍ਰੀਏਟ ਦੈਮਸੈਲਵਸ, ਆਈਡੀਆਜ਼ ਡੋਂਟ ਮੇਕ ਦੈਮਸੈਲਵਸ। ਆਈਡੀਆ ਨੂੰ ਤੁਸੀਂ ਐਨਰਜੀ ਪਾਓਗੇ, ਵਿਜ਼ਨ ਤਾਂ ਜ਼ਰੂਰੀ ਆ, ਪਰ ਉਹਨੂੰ ਐਕਸੀਕਿਊਸ਼ਨ ਇਜ਼ ਵੈਰੀ ਇੰਪੋਰਟੈਂਟ। ਤਾਂ ਹੁਣ ਸਾਡੇ ਕਈ ਪਤਾ ਨਹੀਂ ਕਿੰਨੇ ਆਈਡੀਆਜ਼ ਸੋਚ ਕੇ ਅਸੀਂ ਖੁਦ ਹੀ ਉਹਨਾਂ ਨੂੰ ਮਿਟਾ ਦਿੰਦੇ ਹਾਂ, ਤਾਂ ਉਹਨੂੰ ਤਾਂ ਚਾਂਸ ਨਹੀਂ ਮਿਲਦਾ ਬਣਨ ਨੂੰ। ਤਾਂ ਇਹ ਤਾਂ ਹੁਣ ਦੇਖ ਸਕਦੇ ਹਾਂ, ਜਦੋਂ ਤੁਹਾਡੀ ਆਈਡੀਆ ਇੱਕ ਰਿਐਲਿਟੀ ਬਣ ਗਈ ਆ, ਉਹਦਾ ਪ੍ਰਾਊਡ ਮਹਿਸੂਸ ਹੁੰਦਾ ਹੈ, ਪਰ ਹੋਰ ਵੀ ਬੈਨੀਫਿਟ ਹੁੰਦਾ ਹੈ ਉਸ ਆਈਡੀਆਜ਼ ਤੋਂ। ਡੈਫੀਨੇਟਲੀ ਸਾਨੂੰ ਕਲਟੀਵੇਟ ਕਰਨੀ ਚਾਹੀਦੀਆਂ, ਸਾਨੂੰ ਰੀਚ ਆਊਟ ਕਰਨਾ ਚਾਹੀਦਾ। ਕਾਫੀ ਸਪੋਰਟ ਹੈ ਸਾਡੀ ਨੈਟਵਰਕ ਵਿੱਚ, ਆਈਡੀਆਜ਼ ਕਿੱਦਾਂ ਤੁਸੀਂ ਫੰਡ ਕਰ ਸਕਦੇ, ਡਿਵੈਲਪ ਕਰ ਸਕਦੇ ਹਾਂ। ਅੱਜ ਕੀ ਸਿੱਖਿਆ ਤਾਂ ਸਭ ਇੰਟਰਨੈਟ 'ਤੇ ਆ। ਹੁਣ ਪਿੱਛੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਲਾਇਬ੍ਰੇਰੀ ਜਾਣਾ ਜਾਂ ਕਿਸੇ ਨੂੰ ਲੱਭਣਾ ਬੜੀ ਔਖੀ ਗੱਲ ਸੀ। ਹੁਣ ਤਾਂ ਤੁਸੀਂ ਗੂਗਲ ਨੂੰ ਹੀ ਪੁੱਛ ਕੇ ਕਹਿ ਲਓ ਫਲਾਣਾ ਮੈਨੂੰ ਇਨਫੋਰਮੇਸ਼ਨ ਦੇ ਦਿਓ। ਬਿਲਕੁਲ ਯਾਰ, ਮੈਂ ਹੁਣ ਸਬਜੈਕਟ ਤੋਂ ਥੋੜ੍ਹਾ ਜਿਹਾ ਬਾਹਰ ਜਾ ਰਿਹਾ। ਸੈਟਨੈਪ ਜਿਹੜਾ ਹੈਗਾ, ਮੈਨੂੰ ਸਮਝ ਨਹੀਂ ਆਉਂਦੀ ਉਹਦੇ ਬਗੈਰ ਕਿੱਦਾਂ ਸਾਡਾ ਚੱਲਦਾ ਸੀਗਾ। ਡਿਪੈਂਡੈਂਟ ਹੋ ਗਏ ਨਾ, ਅਤੇ ਉਹ ਤਾਂ ਮੈਨੂੰ ਇੰਨਾ ਹੁਣ ਲੱਗਦਾ ਕਿ ਸੈਟਨੈਪ ਵੀ ਹੋਗਾ ਤਾਂ ਮੈਂ ਤਾਂ ਪਹੁੰਚ ਨਹੀਂ ਪਾਵਾਂਗਾ ਉੱਥੇ, ਇੰਨੇ ਯੂਜ਼ਡ ਹੋ ਜਾਂਦਾ। ਅਤੇ ਬਹੁਤ ਅੱਛਾ ਲੱਗਦਾ ਕਿ ਇੱਦਾਂ ਦੇ ਬ੍ਰਾਂਡਡ ਨਿਕਲੇ ਹੈਗੇ ਨੇ। ਅਸੀਂ ਮੈਂ ਜਿੱਦਾਂ ਬਾਰ ਕਹਿ ਕੇ ਆਏ ਸੋ ਨਾਲ ਜਿਹੜਾ ਜਿਸ ਇਨਸਾਨ ਨੇ ਇਹ ਆਈਡੀਆ ਪਤਾ ਨਹੀਂ ਕਿੰਨੇ ਸਾਲ ਅਸੀਂ ਉਹਨਾਂ ਗੱਲ ਕਰਾਂਗੇ, ਉਹਨਾਂ ਦੇ ਦਿਮਾਗ 'ਚ ਹੋਏਗਾ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਦੇਖੋ ਇਹ ਜਿਹੜਾ ਇਹਦੇ ਪਿੱਛੇ ਇਨਸਾਨ ਹੈਗਾ ਡੈਨੀ ਸਿੰਘ, ਇਜ਼ ਇਨ ਆਸਟ੍ਰੇਲੀਆ। ਉਹਨਾਂ ਨੇ ਐਕਸਕਲੂਸਿਵ ਅਕਾਲ ਚੈਨਲ ਨੂੰ ਕੰਟੈਕਟ ਕਰਕੇ ਆਪਣਾ ਦਿਖਾਉਣ ਲਈ ਵਾਚਿਸ ਦਾ ਦੁਨੀਆ 'ਚ ਲਿਖਾਉਣ ਨੂੰ ਉਹਨਾਂ ਨੇ ਸਾਨੂੰ ਕੰਟੈਕਟ ਕੀਤਾ। ਬੜਾ ਫਖਰ ਮਾਣ ਹੋ ਰਿਹਾ ਕਿ ਅਕਾਲ ਚੈਨਲ ਦਾ, ਮੈਂ ਹਮੇਸ਼ਾ ਕਹਿ ਦਿੰਦਾ ਸਾਡੇ ਅਸੀਂ 157 ਕੰਟਰੀ ਜਾਂਦੇ ਵਰਲਡ ਵਾਈਡ, 40 ਮਿਲੀਅਨ ਬੰਦਾ ਬਟ ਮਿਲੀਅਨ ਅ ਡੇ ਟਿਊਨ ਇਨ ਕਰਦਾ ਹੈ। 600,000 ਔਨ YouTube ਦੇ ਉੱਪਰ ਸਬਸਕ੍ਰਾਈਬਰ ਨੇ, 1.7 ਔਨ ਦਾ ਫੇਸਬੁੱਕ। ਚੜ੍ਹਦੀਆਂ ਕਲਾਂ ਦੇ ਵਿੱਚ ਇਹ ਸਾਰਾ ਜੋ ਅੱਜ ਅਕਾਲ ਚੈਨਲ ਜਿੱਥੇ ਵੀ ਪਹੁੰਚਿਆ ਉਚਾਈ ਦੇ ਉੱਪਰ ਤੁਹਾਡੇ ਨਾਲ ਪਹੁੰਚਿਆ, ਕਿਉਂਕਿ ਤੁਸੀਂ ਸਪੋਰਟ ਕਰਦੇ ਹੋ। ਤੁਹਾਡੀ ਸਪੋਰਟ ਦੇ ਨਾਲ ਸਾਡੀ ਛਾਤੀ ਵੱਡੀ ਹੁੰਦੀ ਹੈ, ਅਸੀਂ ਇੱਦਾਂ ਦੇ ਪ੍ਰੋਗਰਾਮ ਲੈ ਕੇ ਆਉਂਦੇ ਹਾਂ। ਔਰ ਤੁਸੀਂ ਦੇਖੋ ਵੀ ਫਖਰ ਵਾਲੀ ਗੱਲ ਆ, ਲੰਡਨ ਦੇ ਵਿੱਚ ਬਰਮਿੰਘਮ ਸਾਡਾ ਹੈੱਡ ਆਫਿਸ, ਆਸਟ੍ਰੇਲੀਆ ਦੇ ਵਿੱਚੋਂ ਆਪਣੇ ਸਰਦਾਰ ਨੇ ਅਕਾਲ ਚੈਨਲ ਨੂੰ ਕੰਟੈਕਟ ਕੀਤਾ। ਬੇਸ਼ੁਮਾਰ ਮੀਡੀਆ ਹੈਗੇ ਨੇ, ਬਟ ਹੀ ਪਿਕਡ ਅਪ ਦ ਅਕਾਲ ਚੈਨਲ ਬਿਕਾਜ਼ ਉਹਨੂੰ ਪਤਾ ਜੇ ਅਕਾਲ ਚੈਨਲ ਤੋਂ ਆਵਾਜ਼ ਨਿਕਲੇਗੀ ਤੇ ਦੁਨੀਆ ਦੇ ਕੋਨੇ ਤੇ ਪਹੁੰਚੇਗੀ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹਾਂ, ਡੈਫੀਨੈਟਲੀ ਇਹ ਚੀਜ਼ ਅਸੀਂ ਜਿੰਨੀ ਸਪਰੈਡ ਆਊਟ ਕਰਨਾ ਚਾਹੁੰਦੇ ਹਾਂ, ਸਾਡੀ ਕਮਿਊਨਿਟੀ ਨੂੰ ਦੱਸਣਾ ਚਾਹੁੰਦੇ ਹਾਂ ਇਹ ਬ੍ਰਾਂਡ ਹੈਗਾ ਆ, ਤੁਸੀਂ ਵੀ ਪ੍ਰਾਊਡ ਫੀਲ ਕਰੋ। ਕਿਸੇ ਨੇ ਆਈਡੀਆ ਬਣਾਇਆ ਤਾਂ ਉਹਦਾ ਕਨਸੈਪਟ ਸੀ, ਤਾਂ ਹੁਣ ਰਿਐਲਿਟੀ ਹੈ। ਕਿਉਂ ਨਹੀਂ ਇਸ ਚੀਜ਼ ਨੂੰ ਅਸੀਂ ਸਭ ਵਰਲਡ ਨੂੰ ਅਸੀਂ ਦਸੀਏ ਇਹ ਸਾਡਾ ਬ੍ਰਾਂਡ ਆ, ਸਾਡਾ ਆਪ ਕਮਿਊਨਿਟੀ ਦਾ ਬ੍ਰਾਂਡ ਆ, ਅਸੀਂ ਵੀ ਫਖਰ ਕਰੀਏ, ਦੂਸਰੇ ਨੂੰ ਵੀ ਦਿਖਾਈਏ। ਤਾਂ ਸਾਡੀ ਇੱਕ ਪਲੈਟਫਾਰਮ ਬਣ ਗਈ ਆ। ਇਸ ਤੋਂ ਬਾਅਦ ਇੰਸਪੀਰੇਸ਼ਨ ਕਿਸੇ ਹੋਰ ਨੂੰ ਵੀ ਮਿਲ ਸਕਦਾ। ਕੁਛ ਖਾਲਸੇ ਦੇ ਥੀਮ ਉੱਤੇ ਕੁਛ ਪ੍ਰੋਡਕਟਸ ਬਣਾਈਏ ਤਾਂ ਆਪਣੀ ਕਮਿਊਨਿਟੀ ਨੂੰ ਉਹਦਾ ਨਾਂ ਰੋਸ਼ਨ ਕਰੀਏ, ਤਾਂ ਬਿਲਡਅਪ ਕਰੀਏ। ਇਹ ਕਾਫੀ ਬ੍ਰਾਂਡਡ ਹੈਗੇ, ਤੁਸੀਂ ਟੇਬਲ 'ਤੇ ਦੇਖਿਆ, ਉਹ ਕਲੀਅਰ ਨਹੀਂ ਆਉਂਦਾ
ਤੇ ਮੈਂ ਆਪਣੇ ਟੈਕਨੀਕਲ ਟੀਮ ਨੂੰ ਕਹਾਂਗਾ ਕਿ ਜ਼ਰਾ ਜੇ ਸਕਰੀਨ ਤੇ ਦਿਖਾ ਸਕਣ ਤੇ ਇਹ ਦੇਖੋ ਇੱਕ ਵਾਚ ਹੈਗੀ ਹੈ ਬਹੁਤ ਖੰਡਾ ਲੱਗਿਆ ਸਾਈਡ ਦੇ ਉੱਪਰ this is for male ਦੀ ਹੈ ਨਾ ਤਾਂ ਨਾ ਹਾਂਜੀ this is male ਵਾਸਤੇ ਵਾਚ ਹੈ ਇਹਦਾ ਨਾਮ ਹੈ ਸਪੀਡਸਟਰ ਤਾਂ ਇਹ ਕ੍ਰੋਨੋਗ੍ਰਾਫ ਵਾਚ ਹੈਗੀ ਆ ਉਹਦਾ ਮਤਲਬ ਹੈ ਇਹਦੇ ਵਿੱਚ ਤੁਸੀਂ ਸੈਕਿੰਡਸ ਦਾ ਟਾਈਮਰ ਵੀ ਸਟਾਪ ਵਾਚ ਵੀ ਕਰ ਸਕਦੇ ਆ ਪਰ ਇਹਦੀ ਬਲੈਕ ਵਰਜ਼ਨ ਵੀ ਮਿਲਦੀ ਆ ਜੈਨੂਇਨ ਲੈਦਰ ਹੈਗਾ ਤਾਂ ਇਹਨਾਂ ਦੇ ਇੱਕ ਚੀਜ਼ ਹੈ ਅਸੀਂ ਠਹਿਰ ਕੇ ਵੀ ਦਿਖਾਵਾਂਗੇ ਇਹਨਾਂ ਦੇ ਇੱਕ ਖਾਸ ਫੀਚਰਸ ਵੀ ਹੈਗੇ ਆ ਖੰਡਾ ਜਿੱਥੇ ਬਟਨ ਹੈਗਾ ਆ ਕਮਾਨ ਵਾਸਤੇ ਉਹ ਵੀ ਦਿਖਾਵਾਂਗੇ ਕਿ ਕਿਸ ਨੈਕਸਟ ਦੇਖਦੇ ਆ ਤੁਸੀਂ ਇਹ ਦੇਖੋ ਜਿਹੜੇ ਦੀ ਤੁਸੀਂ ਗੱਲ ਕਰ ਰਹੇ ਸੀ ਨਾ ਹਾਂਜੀ ਇਹ ਜਿਹੜਾ ਤੁਹਾਡੀ ਡਾਇਲ ਦਾ ਹੁੰਦਾ ਨਾ ਤੇ ਉੱਥੇ ਵੀ ਖੰਡਾ ਲੱਗਿਆ ਹੈ ਤੇ ਕਈ ਸਟਲ ਫੀਚਰਸ ਹੈਗੇ ਜਿਹੜੇ ਤੁਸੀਂ ਦੇਖ ਕੇ ਹੀ ਹੈਰਾਨ ਹੋਵੋਗੇ ਤਾਂ ਕੁਆਲਿਟੀ ਇੰਪ੍ਰੈਸਿਵ ਹੈ ਤਾਂ ਪੂਰੀ ਯੂ نو next black ਵਾਲੀ ਹੈਗੀ that's quite nice for the men ਹਾਂਜੀ this is like a dress watch enigma range ਇੱਥੇ both black face ਤੇ white face ਵੀ ਹੈਗੀ ਆ ਤਾਂ ਇੱਥੇ ਇਕੱਲੇ ਸਿਰਫ ਮੇਲ ਰੇਂਜ ਨਹੀਂ ਹੈਗੀ ਲੇਡੀਜ਼ ਰੇਂਜ ਵੀ ਹੈਗੀ ਆ ਕੋਰ ਰੇਂਜ ਅਸੀਂ ਹੋਰ ਵੀ ਦੇਖਾਂਗੇ ਅਵਤਾਰ ਜੀ ਅਸੀਂ ਗੱਲ ਕਰ ਰਹੇ ਸੀ ਉਹਨਾਂ ਵਾਚਿਸ ਦੀ ਦੇਖੋ ਇਹ ਸਾਰੀ ਦੁਨੀਆ 'ਚ ਜਿਹੜੇ ਦੂਸਰੀ ਕਮਿਊਨਿਟੀ ਹੈਗੀ ਆ ਨੌਨ ਸਿੱਖਸ ਉਹਨਾਂ 'ਚ ਕਿੰਨੀ ਫਖਰ ਦੀ ਗੱਲ ਹੈ ਕਿ ਸਿੱਖਾਂ ਨੇ ਕਿੱਦਾਂ ਆਪਣੀ ਰਿਲੀਜਨ ਦਾ ਇੱਕ ਉਹਨਾਂ ਨੇ ਘੜੀ ਦੇ ਵਿੱਚ ਨਾ ਕਲੌਕ ਦੇ ਵਿੱਚ ਲਗਾਇਆ ਵਾਚ ਦੇ ਵਿੱਚ ਹਾਂਜੀ ਡੈਫੀਨਿਟਲੀ ਇਟਸ ਅ ਪ੍ਰਾਊਡ ਮੋਮੈਂਟ ਟੂ ਸ਼ੋਕੇਸ ਟੂ ਦ ਰੈਸਟ ਆਫ ਦ ਵਰਲਡ ਤਾਂ ਉਹ ਵੀ ਕਾਫੀ you know communities ਹੈਗੇ ਜਿਹੜੇ ਅੰਡਰਸਟੈਂਡ ਕਰਦੇ ਸਰਦਾਰ ਕੁਛ ਨਾ ਕੁਛ ਸਿੱਖ ਕਮਿਊਨਿਟੀ ਕੁਛ ਨਾ ਕੁਛ ਕਰਦੇ ਹੀ ਆ ਅਲੱਗ ਤਾਂ ਇਹ ਵੀ ਇੱਕ ਹੋਰ ਚੀਜ਼ ਹੈਗੀ ਸਾਡੇ ਨਾਮ ਨੂੰ ਕਹਿਣ ਵੀ ਹੈਵ ਐਸਟੈਬਲਿਸ਼ਡ a watch brand with the Khandan you know it's not a small feat at all ਤਾਂ ਜਿਹਨਾਂ ਨੇ ਮੇਰੀ ਵੀ ਘੜੀ ਦੇਖੀ ਆ ਅਸੀਂ ਵੀ ਆਫਿਸ 'ਚ ਜਾਂਦੇ ਆ ਬਿਜ਼ਨਸ ਕਰਦੇ ਆ ਤਾਂ everybody is interested ਕਿਹੜੀ ਟਾਈਪ ਆਫ ਵਾਚ ਹੈ I don't recognize the brand ਫਿਰ ਤੁਸੀਂ ਸਮਝਾਉਂਦੇ ਦਿਸ ਇਜ਼ ਸਾਡਾ ਤੁਸੀਂ ਤਾਂ ਰਿਲੀਜਨ ਦੇ ਕੋਲ ਲੈਂਦੇ ਹੋ ਤੁਸੀਂ ਪਹਿਲਾਂ ਜਾਸਤੀ ਅਸੀਂ ਖੰਡਾ ਵਗੈਰਾ ਚੇਨ ਪਾ ਕੇ ਗਲੇ 'ਚ ਪਾਉਂਦੇ ਸੀਗੇ ਐਂਡ ਦੈਟ ਇਜ਼ ਦ ਓਨਲੀ ਵੇ ਵੀ ਕੁਡ ਹੈਵ ਵੋਰਨ ਅ ਖੰਡਾ ਪਰ ਹੁਣ ਕਿੰਨੇ ਸੌ ਸਾਲ ਲੱਗ ਗਏ ਨੇ ਕਿਸੇ ਨੂੰ ਸੋਚਣ ਨੂੰ ਕਿ ਮੈਂ ਇਹਨੂੰ ਘੜੀਆਂ ਦੇ ਵਿੱਚ ਲਗਾਵਾਂ ਯਾਰ ਬਹੁਤ ਵੱਡੀ ਗੱਲ ਹੈਗੀ ਬਹੁਤ ਵੱਡੀ ਗੱਲ ਜਦੋਂ ਬਣ ਗਈ ਤੇ ਬੜਾ ਸਿੰਪਲ ਲੱਗਦਾ ਹਾਂਜੀ ਸਮਝ ਗਿਆ ਨਾ ਲੇਕਿਨ ਕਿਸੇ ਦਿਮਾਗ 'ਚ ਆਈ ਗੱਲ ਬਹੁਤ ਜਿੰਨੀਆਂ ਫੇਮਸ ਬ੍ਰਾਂਡਡ ਵਾਚਿਸ ਹੈਗੀਆਂ ਨੇ ਨਾ I am sure ਕਿ ਇਹ ਉਹਨਾਂ ਨੂੰ ਅੰਧੇਰੇ 'ਚ ਪਾਏਗੀ ਥੋੜ੍ਹੀ ਜਿਹੀ ਜਦੋਂ ਉਹਨਾਂ ਨੂੰ ਵੀ ਪਤਾ ਲੱਗਾ ਕਿ ਸਿੱਖਾਂ ਨੇ ਇੱਕ ਬ੍ਰਾਂਡਡ ਵਾਚ ਕੱਢੀ ਹੈਗੀ ਹਾਂਜੀ ਬੜੀ ਕਾਫੀ ਸਾਨੂੰ ਪ੍ਰਮੋਸ਼ਨਸ ਵੀ ਮਿਲੇ ਫਰੋਮ ਯੂ نو ਰੈਕਗਨਾਈਜ਼ਡ ਫੈਸ਼ਨ ਸਟਾਈਲਸ ਮੈਗਜ਼ੀਨਸ ਉਹਨਾਂ ਨੇ ਵੀ ਅਪਰੀਸ਼ੀਏਟ ਕੀਤਾ ਖਾਲਸਾ ਵਾਚ ਹੈ ਪਲੀਜ਼ ਇਹਦੇ ਬਾਰੇ ਮੈਂ ਦੱਸਿਆ ਟੈਲੀਫੋਨ ਨੰਬਰ ਸਕਰੀਨ ਉੱਪਰ ਆ ਰਿਹਾ 0121 551 1001 ਤੇ ਕਾਲ ਕਰੋ ਤੁਸੀਂ ਟੇਬਲ ਤੇ ਪਈਆਂ ਬਹੁਤ ਹੀ ਅੱਛੀ ਤਰ੍ਹਾਂ ਕਲੀਅਰ ਨਜ਼ਰ ਆਉਂਦੇ ਲੇਕਿਨ ਥੋੜ੍ਹੇ ਬਹੁਤੇ ਅਸੀਂ ਹੋਰ ਤੁਹਾਨੂੰ ਦਿਖਾਵਾਂਗੇ ਕਾਫੀ ਤੁਸੀਂ ਪੁੱਛਣਾ ਚਾਹੁੰਦੇ ਹੋ ਹਾਈ ਕੁਆਲਿਟੀ ਪਿਓਰ ਲੈਦਰ ਐਂਡ ਉਹਦੇ 'ਚ ਹਰ ਕਲਰ ਦੇ ਵਿੱਚ ਹੈ ਗੋਲਡ ਕਲਰ ਵਾਈਟ ਕਲਰ ਲੇਡੀਜ਼ ਦਾ ਵੀ ਹੈਗਾ ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਹੋਣੀ ਅਤੇ ਮੈਂ ਟੈਕਨੀਕਲ ਟੀਮ ਨੂੰ ਕਹਿੰਦਾ ਜ਼ਰਾ ਥੋੜ੍ਹੇ ਬਹੁਤੇ ਹੋਰ ਦਿਖਾਉਣ ਕਿਉਂਕਿ ਇਹ ਦੇਖੋ ਦਿਸ ਇਜ਼ ਇਨ ਗੋਲਡ ਕਲਰ that's a beautiful one that's really nice ਇੱਕ kinetic movement ਵਾਲਾ ਹੈ ਜਦੋਂ ਤੁਸੀਂ ਹਿਲਾਉਂਦੇ ਹੋ ਉਹਦੇ એનર્ਜੀ ਨਾਲ ਚੱਲਦਾ ਹੈ ਤਾਂ ਇਹ ਪੂਰਾ ਸੀ ਥਰੂ ਹੈਗਾ ਸਕੈਲੇਟਨ ਤਾਂ ਅੰਦਰ ਤੁਹਾਨੂੰ ਉਹਦੀ ਵਰਕਿੰਗਸ ਦਿਸਦੀ ਹੈ I think it's more for the youngsters than the older men can I think it's for everybody ਇਸ ਸਟਾਈਲ ਇੱਕ ਇੰਟ੍ਰਿਕੇਟ ਹੈਗਾ ਕਿ ਤੁਹਾਨੂੰ ਪੂਰਾ ਸੀ ਥਰੂ ਦਿਸਦਾ ਅੰਦਰ ਮਕੈਨਿਕਸ ਕਿੱਦਾਂ ਚੱਲਦੀ ਹੈ ਹਿਪਨੋਟਾਈਜ਼ ਹੋ ਜਾਂਦਾ ਬੰਦਾ ਦੇਖਦੇ ਇਟਸ ਅਮੇਜ਼ਿੰਗ ਤੇ ਇਹੀ ਯੂ نو ਜਿੱਦਾਂ ਹੁਣ ਆਪਾਂ ਆਮ ਸ਼ੋਰ ਜਿਹਨੇ ਵੀ ਦੁਨੀਆ ਦੇ ਵਿੱਚ ਆਪਣੇ ਰਿਸ਼ਤੇਦਾਰ ਹੋਣਗੇ ਜਿੱਥੇ ਵੀ ਸਾਡਾ ਟੈਲੀਵਿਜ਼ਨ ਪਹੁੰਚਦਾ ਹੈ ਅਮੇਜ਼ਿੰਗ ਵਰਲਡ ਪਹੁੰਚੇਗੀ ਸਾਰੇ ਪਾਸੇ ਬਿਕੋਜ਼ ਦ ਅਕਾਲ ਚੈਨਲ ਇਜ਼ ਸੱਚ ਅ ਪਲੇਟਫਾਰਮ ਹਰ ਕੋਨੇ ਤੇ ਆਵਾਜ਼ ਪਹੁੰਚਦੀ ਹੈ ਬੜੀ ਦੁਨੀਆ 'ਚ ਪ੍ਰੋਗਰਾਮ ਦੇਖੇ ਜਾਂਦੇ ਨੇ ਹਰ ਤਰ੍ਹਾਂ ਦਾ ਪ੍ਰੋਗਰਾਮ ਆਉਂਦਾ ਧਾਰਮਿਕ ਪ੍ਰੋਗਰਾਮ ਆਉਂਦੇ ਸੁਬਾਹ ਸ਼ਾਮ ਨੂੰ ਪਾਠ ਕੀਰਤਨ ਵਗੈਰਾ ਐਜੂਕੇਸ਼ਨਲ ਪ੍ਰੋਗਰਾਮ ਆਉਂਦੇ ਨੇ ਸਾਰੇ ਵੀ ਟਰਾਈ ਟੂ 24/7 TV ਸੈਸ਼ਨ ਚੱਲਦਾ ਹੈ ਅੱਛਾ ਵਾਓ ਇਟਸ ਅਮੇਜ਼ਿੰਗ ਬਹੁਤ ਵਧੀਆ ਗੱਲ ਹੈ ਅਕਾਲ ਚੈਨਲ ਦੀ ਉਹੀ ਚੀਜ਼ ਹੈ ਜਦੋਂ ਅਸੀਂ ਪਲੇਟਫਾਰਮ ਬਣਾਈਏ ਅਸੀਂ ਪ੍ਰੋਪਰਲੀ ਬਣਾਈਏ ਤਾਂ ਅਸੀਂ ਪੂਰਾ ਕਮਿਊਨਿਟੀ ਨੂੰ ਜੋ ਚਾਹੀਦਾ ਅਸੀਂ ਉਹੀ ਡਿਲੀਵਰ ਕਰੀਏ ਨਾ ਐਂਡ ਆਈ ਥਿੰਕ ਇਟਸ ਅ ਵੈਰੀ ਪ੍ਰਾਊਡ ਥਿੰਗ ਦੈਟ ਅਕਾਲ ਚੈਨਲ ਇਜ਼ ਡੂਇੰਗ ਦੈਟ ਵੈਰੀ ਸਕਸੈਸਫੁਲੀ ਦੇਖੋ ਸਾਡੀ ਹਮੇਸ਼ਾ ਹੁਣ ਨਾ ਜਦੋਂ ਕੋਵਿਡ ਦੇ ਵਿੱਚ ਹੋਇਆ ਸੀ ਲੋਕਡਾਊਨ ਹੋਇਆ ਸੀਗਾ ਆਪਾਂ ਪਹਿਲਾਂ ਗੱਲ ਕਰਦੇ ਸੀ ਸ਼ੋਅ ਤੋਂ ਵੀ ਵਰ ਦ ਓਨਲੀ ਫਸਟ ਵਨ ਜੋ ਅਸੀਂ ਰਾਸ਼ਨ ਲੋਕਾਂ ਨੂੰ ਡਿਲੀਵਰ ਕੀਤਾ ਸੀ ਵਲਨਰੇਬਲ ਲੋਕਾਂ ਨੂੰ ਅਸੀਂ ਨਾ ਓਨਲੀ ਦੇਖੋ ਕੱਲਾ TV ਸਟੇਸ਼ਨ ਚਲਾਉਣਾ ਇਜ਼ ਟਫ ਜੌਬ ਹਾਂਜੀ ਬੜੀ ਮਿਹਨਤ ਬੜੀ ਹਾਰਡ ਵਰਕ ਬੜੀ ਡੈਡੀਕੇਸ਼ਨ ਬੜੇ ਪ੍ਰੋਫੈਸ਼ਨਲ ਦਾ ਕੰਮ ਹੈਗਾ ਫਿਰ ਸਾਈਡ ਦੇ ਵਿੱਚ ਅਸੀਂ ਅਕਾਲ ਏਡ ਹੈਗੀ ਜੋ ਇੱਦਾਂ ਦੇ ਕੰਮ ਕਰਦੀ ਹੈ ਫਿਰ ਅਸੀਂ
ਜਦੋਂ ਲੋਕਡਾਊਨ ਹੁੰਦਾ ਸੀ ਕਮਿਊਨਿਟੀ ਨੂੰ ਹੈਲਪ ਕਰਦੇ ਆ ਲੋਕਾਂ ਨੂੰ ਦੱਸਣ ਲਈ ਕਿ ਉਹਨਾਂ ਦੇ ਬਿਜ਼ਨਸ ਖੁੱਲ੍ਹੇ ਨੇ ਟਾਈਮ ਵਗੈਰਾ ਦੱਸਦੇ ਨੇ ਕਿ ਦੇ ਆਰ ਨਾਟ ਕਲੋਜ਼ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਅਕਾਲ ਚੈਨਲ 'ਤੇ ਅਸੀਂ ਦੇਣ ਦੀ ਬ੍ਰੇਕਿੰਗ ਨਿਊਜ਼ ਵੀ ਆਰ ਦਾ ਫਸਟ ਵਨ ਟੂ ਬ੍ਰਿੰਗ ਇਟ ਆਊਟ ਕਿਉਂਕਿ ਜਿਹੜੀ ਸਾਡੇ ਮੀਡੀਆ ਦੇ ਹਿਸਾਬ ਨਾਲ ਕੱਲ੍ਹ ਦੀ ਜਿਹੜੀ ਨਿਊਜ਼ ਹੋ ਗਈ ਅੱਜ ਉਹ ਬਈ ਹੋ ਗਈ ਹਾਂਜੀ ਹਾਂਜੀ ਹੈ ਉਹ ਤਾਂ ਫਿਰ ਪੁਰਾਣੀ ਹੋ ਗਈ ਨਾ ਕਿਉਂਕਿ ਨਵੀਂ ਹੋਰ ਹੋ ਜਾਂਦੀ ਹੈ ਅਤੇ ਵਾਚਿਸ ਬਾਰੇ ਤੁਸੀਂ ਮੈਂ ਹੋਰ ਕਹਾਂਗਾ ਇੱਕ ਦੋ ਟੈਕਨੀਕਲ ਟੀਮ ਦੇਖੋ ਦਿਸ ਇਜ਼ ਬਿਊਟੀਫੁਲ ਗੋਲਡ ਕਲਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬ੍ਰਾਂਡਡ ਨੇ ਇਹ ਕਿਹੜੀ ਵਾਲੀ ਹੈਗੀ ਹੈ ਇਹਦਾ ਨਾਮ ਹੈ ਹੈਰੀਟੇਜ ਵਾਚ ਐਂਡ ਇਹਦੀ ਮੇਨ ਫੀਚਰ ਖੰਡਾ ਹੈ ਦੂਰੋਂ ਦਿਸਦਾ ਨਾ ਪਰ ਇਹ ਦੋਨੇ ਮੇਲ ਐਂਡ ਫੀਮੇਲ ਵਾਸਤੇ ਪਾ ਸਕਦੇ ਆ ਅੱਛਾ ਇਹ ਦੋਨੋਂ ਪਾ ਸਕਦੇ ਹਾਂ ਦੋਨੇ ਪਾ ਸਕਦੇ ਆ ਦੈਟਸ ਗ੍ਰੇਟ ਪਰ ਦੇਖਿਆ ਜਾਵੇ ਤੇ ਹੁਣ ਜਿਹੜੀ ਵਾਈਟ ਹੈਗੀ ਹੈ ਆਈ ਥਿੰਕ ਦਿਸ ਇਜ਼ ਸੇਮ ਵਿਦ ਦ ਲੇਡੀਜ਼ ਐਂਡ ਵਿਦ ਦ ਮੈਨ there's ਇਸ ਤਰ੍ਹਾਂ ਸੀ ਇੱਕ ਕੋਰ ਦੀ ਵਾਚ ਹੈਗੀ ਆ ਉਸ ਦੀ ਇਮੇजेस ਆ ਦਿਸ ਇਜ਼ ਦ ਕੋਰ ਵਨ ਹਾਂਜੀ ਇਸ ਦੀ ਵਾਈਟ ਬੈਕ ਵੀ ਹੈਗੀ ਆ ਤਾਂ ਇੰਪੋਰਟੈਂਟ ਹੈਗੀ ਹੈ ਕੁਆਲਿਟੀ ਹੋਣੀ ਅੱਛਾ ਲਿਖਿਆ ਵੀ ਹੋਇਆ ਕੋਰ ਸੋ ਦ ਮੈਨ ਕਾਂਟ ਵੇਅਰ ਇਟ ਨਾ ਸਾਡਾ ਧਰਮ ਕੁਆਲਿਟੀ ਉੱਤੇ ਬੇਸ ਹੈਗਾ ਕਿਉਂਕਿ ਉਹਨਾਂ ਹੁਣ ਇਕੱਲੇ ਆਦਮੀਆਂ ਵਾਸਤੇ ਵਾਚਿਸ ਨਹੀਂ ਹੋਣੀ ਲੇਡੀਜ਼ ਵਾਸਤੇ ਵਾਚਿਸ ਹੋਣੀ ਚਾਹੀਦੀਆਂ ਤੇ ਵਿੱਚ ਇਹ ਕਿ ਯੂਨੀਵਰਸਲ ਵਾਚ ਵੀ ਹੈਗੀ ਹੈ ਹੈਰੀਟੇਜ ਵਾਚ ਦਾ ਯੂਨੀਵਰਸਲ ਜਿਹੜੇ ਦੋਨੋਂ ਪਾ ਸਕਦੇ ਨੇ ਯਾਰ ਬੜਾ ਬ੍ਰੇਨ ਇਹਦੇ ਪਿੱਛੇ ਲਗਾਇਆ ਉਹਨਾਂ ਨੇ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਨਾ ਇੱਕ ਦਿਖਾਉਣਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੇ ਜ਼ਰਾ ਫੋਕਸ ਕਰਨ ਤੁਸੀਂ ਦੇਖਦੇ ਹੋ ਬਾਕਸਿਸ ਇੱਥੇ ਵੀ ਲਿਖਿਆ ਹੋਇਆ ਖਾਲਸਾ ਦਾ 1699 ਬਿਊਟੀਫੁਲ ਲੈਦਰ ਬਾਕਸਿਸ ਬਣੇ ਹੋਏ ਨੇ ਦ ਬਾਕਸਿਸ ਇਟਸੈਲਫ ਆ ਵੈਰੀ ਹਾਈ ਕਲਾਸ ਹਾਂ ਪ੍ਰੈਜੈਂਟੇਸ਼ਨ ਨਾ ਪੂਰਾ A to Z ਥੋਟ ਆਊਟ ਕੀਤਾ ਹੈਗਾ ਪ੍ਰੈਜੈਂਟੇਸ਼ਨ ਕਿਸ ਤਰ੍ਹਾਂ ਹੋਣਾ ਚਾਹੀਦਾ ਤਾਂ ਵਾਚ ਕਿਹੜਾ ਪ੍ਰੈਜੈਂਟੇਸ਼ਨ ਹੋਣਾ ਸੀ ਸਭ ਇੱਕ ਕਿਸਮ ਦਾ ਇੱਕ ਐਕਸਪੀਰੀਅੰਸ ਹੋ ਜਾਂਦਾ ਔਰ ਰਿਸੀਵਿੰਗ ਅ ਖਾਲਸਾ 1699 ਵਾਚ ਉਸ ਤੋਂ ਹੁਣ ਜੇ ਤੁਸੀਂ ਗਿਫਟ ਕਰਨਾ ਹੋਵੇ ਕਿਸੇ ਨੂੰ ਉਹ ਸ਼ੁਰੂ ਤੋਂ ਇੰਪ੍ਰੈਸਿਵ ਹੋ ਜਾਂਦਾ ਕਲਾਸੀ ਲਕਸ਼ਰੀ ਡੈਫੀਨਿਟਲੀ ਐਂਡ ਇਟ ਰਿਪਰੈਜ਼ੈਂਟਸ ਦ ਬ੍ਰਾਂਡ ਰੀਲੀ ਵੈਲ ਅਸੀਂ ਹੁਣ ਅਕਾਲ ਚੈਨਲ 'ਤੇ ਦਿਖਾਇਆ ਪਰ ਜਿੱਦਾਂ ਹੁਣ ਸਰਦਾਰ ਅਵਤਾਰ ਸਿੰਘ ਹੋਣੀ ਹੈ ਹੀ ਇਜ਼ ਅ UK ਬ੍ਰਾਂਡ ਐਂਬੈਸਡਰ ਹੈਗੇ ਨੇ ਅਤੇ ਇਹਨਾਂ ਨੇ ਪਹਿਲਾਂ ਲੈ ਲਿੱਤੀ ਹੋਈ ਹੈ ਚਲੋ ਪਰ ਇਕੱਲੇ ਦੇ ਯਾਰ ਦੋਸਤਾਂ ਨੂੰ ਪਤਾ ਸੀ ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਵੀ ਪਾਈ ਹੋਈ ਹੋ ਹਾਂਜੀ ਕਿਉਂਕਿ ਮੈਂ ਤਾਂ ਕੋਈ ਹੋਰ ਕਰੀ ਪਾਉਂਦਾ ਨਹੀਂ ਹੁਣ ਰੀਅਲੀ ਦਿਸ ਇਜ਼ ਮਾਈ ਓਨ I only wear Khalsa 1699 watches ਇਹ ਨਾ ਮੈਨੂੰ ਡੈਡੀ ਸਾਹਿਬ ਨੇ ਦੱਸਿਆ ਸੀ ਮੈਨੂੰ ਕਿ ਸਮਟਾਈਮਸ ਹੀ ਗੈਟਸ ਵੈਰੀ ਇਮੋਸ਼ਨਲ ਨੈਚੁਰਲੀ ਬੰਦਾ ਜਿਹਨੇ ਇਹਨੂੰ ਬਣਾਇਆ ਮਾਰਕੀਟ 'ਚ ਲੈ ਕੇ ਆਇਆ ਅਤੇ ਉਹ ਜਿਹੜੇ ਬੰਦੇ ਨੇ ਜਿੱਦਾਂ ਤੁਹਾਡੇ ਵਾਂਗੂ ਬਾਈ ਕੀਤੀ ਉਹਨੇ ਵੀ ਕੀਤੀ ਉਹ ਕਹਿੰਦਾ ਜਿੰਨੇ ਵੀ ਬ੍ਰਾਂਡ ਹੋ ਗਏ ਨਾ ਮੇਰੇ ਸਾਹਮਣੇ ਉਹ ਫਿੱਕੇ ਪੈ ਗਏ ਹਾਂ ਬਸ ਉਹ ਸੈਕਿੰਡ ਹੀ ਹੋ ਗਏ ਨੇ ਕਹਿੰਦਾ ਆਈ ਪੁੱਟ ਦਿਸ ਵਨ ਔਨ ਦ ਟੌਪ ਯਾਰ ਇਹ ਚੀਜ਼ ਦੇ ਨਾਲ ਪਰ ਇੱਕ ਗੱਲ ਹੋਰ ਹੈਗੀ ਹੈ ਜਿੱਦਾਂ ਤੁਸੀਂ ਹੁਣ ਬ੍ਰਾਂਡਡ ਵਾਚ ਪਾਉਂਦੇ ਹੋ ਤੁਸੀਂ ਲਾਈਕ ਕਰਦੇ ਹੋ ਬੜਾ ਲਵ ਕਰਦੇ ਹੋ ਉਹਨੂੰ ਉਹ ਸ਼ੋ ਆਫ ਕਰਦੇ ਹੋ ਦਿਸ ਵਿਲ ਵੀ ਤੁਹਾਡੇ ਦਿਲ ਦੇ ਕਰੀਬ ਹੋਏਗੀ ਇਹ ਉਸ ਇਹਦੀ ਵੈਲਿਊ ਹੋਰ ਹੈ ਵੈਲਿਊ ਡਿਫਰੈਂਟ ਹੈ ਲਾਈਕ ਇੱਕ ਸੈਂਸ ਆਫ ਪ੍ਰਾਈਡ ਹੈਗੀ ਆ ਤਾਂ ਕਈ ਫੀਚਰਸ ਹੈਗੇ ਆ ਖੰਡਾ ਹੈਗਾ ਵਿੱਚੇ ਰਾਈਟਿੰਗ ਵੀ ਹੈਗੀ ਆ ਉਹ ਵੀ ਅਸੀਂ ਦਿਖਾਉਂਗੇ ਪਰ ਉਹ ਸਟਲ ਚੀਜ਼ਾਂ ਵੀ ਹੈਗੇ ਜੋ ਤੁਹਾਨੂੰ ਰਿਮਾਈਂਡ ਕਰਦਾ ਜਾਂ ਮੇਰਾ ਧਰਮ ਮਾਈ ਹੈਰੀਟੇਜ ਪ੍ਰਾਊਡ ਫੀਲਿੰਗ ਤੁਹਾਨੂੰ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਪਾਉਂਦੇ ਆ ਤਾਂ ਇਸ ਚੀਜ਼ ਦੀ ਹੁੰਦੀ ਹੈ ਬਿਨਾਂ ਤੁਸੀਂ ਸ਼ੋਅ ਆਫ ਕਰਨ ਤੋਂ ਦੂਸਰਿਆਂ ਦੀ ਵੀ ਅਟਰੈਕਸ਼ਨ ਆਈ ਤੱਕ ਹੁੰਦੀ ਹੈ ਇਹ ਤੁਸੀਂ ਕਿਹੜੀ ਪਾਈ ਹੈ ਕਿੱਦਾਂ ਦੀ ਡਿਫਰੈਂਟ ਯੂਨੀਕ ਅਪੀਅਰੈਂਸ ਹੈਗੀ ਆ ਪਰ ਹੁਣ ਰੀਸੈਂਟ ਮੰਥਸ ਵਿੱਚ ਨਾ ਜਦੋਂ ਫਿਰ ਮੈਂ ਵਾਪਸ ਲੋਕਡਾਊਨ ਦੀ ਗੱਲ ਕਰਾਂ ਸਿੱਖਾਂ ਨੇ ਸਾਰੀ ਦੁਨੀਆ ਆਸਟ੍ਰੇਲੀਆ ਤੋਂ ਲੈ ਕੇ ਅਮਰੀਕਾ ਕੈਨੇਡਾ UK ਦੇ ਵਿੱਚ ਗੁਰੂ ਘਰਾਂ ਦੇ ਵਿੱਚ ਇੰਡੀਆ ਦੇ ਵਿੱਚੋਂ ਕਿਸ ਤਰ੍ਹਾਂ ਲੋਕਾਂ ਨੇ ਸੇਵਾ ਕੀਤੀ ਹੈ ਦਿਨ ਰਾਤ ਲੋਕਾਂ ਲਈ ਲੋਕਡਾਊਨ ਸੀਗਾ ਮੈਂ ਪ੍ਰਾਊਡਲੀ ਹੋ ਕੇ ਕਹਿ ਸਕਦਾ ਲੋਕਾਂ ਲਈ ਲੋਕਡਾਊਨ ਸੀਗਾ ਪਰ ਸਿੱਖਾਂ ਲਈ ਨਹੀਂ ਸੀਗਾ ਸਿੱਖਾਂ ਲਈ ਕਦੇ ਲੋਕਡਾਊਨ ਨਹੀਂ ਹੈ ਸਿੱਖਾਂ ਨੇ ਸੇਵਾ ਕੀਤੀ ਹੈ ਆਪਣੀ ਜਾਨ ਰਿਸਕ ਪਾ ਕੇ ਉਹਨਾਂ ਨੇ ਬਾਹਰ ਨਿਕਲ ਕੇ ਪਰ ਇੱਕ ਗੱਲ ਜ਼ਰੂਰ ਹੈਗੀ ਹੈ ਮੇਰ ਹੋਈ ਦੇਰ ਆਏ ਦਰੁਸਤ ਆਏ ਕਹਿੰਦੇ ਨੇ ਨਾ ਅਸੀਂ ਦੇਰ ਬਾਅਦ ਜਾਗੇ ਹਾਂ ਥੋੜ੍ਹਾ ਜਿਹਾ ਲੇਕਿਨ ਅੱਛੀ ਤਰ੍ਹਾਂ ਜਾਗੇ ਹਾਂ ਵੀ ਡੂਇੰਗ ਅ ਵੈਰੀ ਗੁੱਡ ਜੋਬ ਇਨ ਦਾ ਵਰਲਡ ਕਮਿਊਨਿਟੀ ਦੇ ਵਿੱਚ ਵਰਲਡ ਵਾਈਡ ਕਮਿਊਨਿਟੀ ਸਾਡਾ ਨਾਮ ਹੋ ਰਿਹਾ ਅਮਰੀਕਾ ਦੇ ਪ੍ਰਾਈਮ ਮਿਨਿਸਟਰ ਦੇ ਨਾਮ ਲੈ ਲਓ ਤੁਸੀਂ ਕੈਨੇਡਾ ਦੇ ਲੈ ਲਓ ਆਸਟ੍ਰੇਲੀਆ ਦਾ ਲੈ ਲਓ ਉਹ ਸਾਰੇ ਸਿੱਖਾਂ ਦੀ ਤਾਰੀਫ ਕਰਦੇ ਨੇ ਹਾਂਜੀ ਵੀ ਆਰ ਕਮਿਊਨਿਟੀ ਸਾਡੀ ਸਿੱਖਿਆ ਇਹੀ ਹੈ ਦੂਸਰਿਆਂ ਲਈ ਇਕੱਲੇ ਖੁਦ 'ਤੇ ਨਹੀਂ ਲੈ ਕਰਨਾ ਪਰ ਦੂਸਰਿਆਂ ਲਈ ਕਰਨਾ ਇਹ ਤਾਂ ਬਿਯੋਂਡ ਸੈਲਫਿਸ਼ਨੈਸ ਸੈਲਫਲੈਸ ਸਰਵਿਸ ਇਹੀ ਹੁੰਦੀ ਹੈ ਜਦੋਂ ਤੁਸੀਂ ਆਪਣਾ ਉਪਰਾਲਾ ਦੇ ਵਿੱਚ ਕੁਛ ਨਾ ਕੁਛ ਕਿਸੇ ਦੀ ਲਾਈਫ ਨੂੰ ਡਿਫਰੈਂਸ ਬਣਾਉਣੀ ਹੈ ਤਾਂ ਅਸੀਂ ਕਮਿਊਨਿਟੀ ਬਣ ਕੇ ਹਰੇਕ ਜਾਣੇ ਕਰੋਗੇ ਸਾਡਾ ਫਿਰ ਉਹ ਐਨਰਜੀ ਤਾਂ ਪੋਟੈਂਸ਼ੀਅਲੀ ਵੱਧਦਾ ਪਤਾ ਅਵਤਾਰ ਜੀ ਇਹ ਕੌਮ
ਇਹ ਕੌਮ ਬੜੀ ਉੱਪਰ ਜਾ ਸਕਦੀ ਹੈ, ਬੜੀ ਅਸੀਂ ਤਰੱਕੀ ਕਰਦੇ ਹਾਂ। ਥੋੜ੍ਹੀ ਜਿਹੀ ਕਮੀ ਹੋ ਜਾਂਦੀ ਜਦੋਂ ਸਾਡੇ 'ਚ ਬੇਇਨਸਾਫੀ ਹੁੰਦੀ ਹੈ, ਤੇ ਦ ਸਕਾਈ ਇਜ਼ ਦ ਲਿਮਿਟ। ਪਰ ਹੁਣ ਵਾਪਸ ਅਸੀਂ ਵਾਚਿਸ ਦੀ ਗੱਲ ਕਰੀਏ, ਮੈਨੂੰ ਲੱਗਦਾ ਤੇ ਸ਼ਾਇਦ ਇੱਕ ਦੋ ਹੋਰ ਹੋਣੀ ਹੋਵੇ। ਇਹ ਵਾਲੀ ਕਿਹੜੀ ਵਾਲੀ ਹੈ? ਇਹ ਹੈਗੀ ਰੋਡਸਟਰ। ਇਹ ਇੱਕ ਇਹ ਕਾਈਂਡ modern sports type kind of electronic version watch ਹੈਗੀ ਆ for the more the sportswear। ਤੇ ਇਹ ਤਾਂ ਸਪੀਡਸਟਰ ਜਿਹੜੀ ਅੱਗੇ ਦਿਖਾਈ ਸੀ, ਮੈਨੀ ਮੈਨ ਸort of dress watch, formal watch ਹੈਗੀ ਆ। formal watch ਹੈਗੀ ਹੈ, ਤਰ੍ਹਾਂ ਦੀ। ਹਾਂਜੀ ਵੈਰੀ ਡੈਨੀ ਹੋਰ ਸਮਝਾਊਗਾ ਜਦੋਂ ਗੱਲ ਕਰੂਗਾ, ਪਰ ਇਹ ਤਾਂ ਇਨੀਸ਼ੀਅਲ ਰੇਂਜਸ ਆ, ਉਹ ਤਾਂ ਅੱਗੇ ਮੈਂ ਕਿਹਾ ਡਿਵੈਲਪਮੈਂਟ ਹੋਰ ਰੇਂਜਸ ਪਹਿਲਾਂ ਹੀ ਇਨ ਪ੍ਰੋਸੈਸ ਹੈਗੀਆਂ। ਅੱਛਾ, ਜਿੱਦਾਂ ਮੈਂ ਦੱਸ ਕੇ ਹਟਿਆ, ਜੋ ਮੇਨ ਆਦਮੀ ਇਹਦੇ ਪਿੱਛੇ ਡੈਨੀ ਸਿੰਘ ਫਰਮ ਆਸਟ੍ਰੇਲੀਆ, ਬ੍ਰੇਕ ਤੋਂ ਬਾਅਦ ਉਹਨਾਂ ਨਾਲ ਗੱਲ ਕਰਾਂਗੇ, ਲਾਈਵ ਕਾਲ 'ਤੇ ਲਵਾਂਗੇ ਉਹਨਾਂ ਨੂੰ, ਉਹਨਾਂ ਦੇ ਵੀ ਖਿਆਲਬਾਤ ਵਗੈਰਾ ਪੁੱਛਾਂਗੇ ਕਿ ਯੂ ਨੋ ਇੱਕ ਗੱਲ ਹੈ ਯਾਰ, ਕਿਸੇ ਨੇ ਨਾ ਤੁਸੀਂ ਅਗਰ ਇਹਨੂੰ ਸੀਰੀਅਸਲੀ ਬੈਠ ਕੇ ਸੋਚੋ, ਦ ਵੈਰੀ ਫਸਟ ਮੈਨ ਟੂ ਡੂ ਦਿਸ ਇਨ ਦ ਵਰਲਡ, ਯੂ ਨੋ ਹੀ ਮਸਟ ਫੀਲ ਸਮਥਿੰਗ, ਮੇ ਬੀ ਹੀ ਇਜ਼ ਇਨ ਅ ਸ਼ੌਕ, ਉਹਨੂੰ ਪਤਾ ਨਹੀਂ ਲੱਗਿਆ ਹੋਣਾ ਕਿ ਮੈਂ ਸਭ ਤੋਂ ਪਹਿਲਾਂ ਹੈਗਾ ਦੁਨੀਆ ਦੇ ਵਿੱਚ। ਨਹੀਂ, ਮੇਰੇ ਖਿਆਲ ਡੈਨੀ ਇਜ਼ ਅ ਪਰਸਨ ਜੋ ਉਹ ਡਾਊਨ ਟੂ ਅਰਥ ਹੈਗੇ ਨਾ, ਡਾਊਨ ਟੂ ਅਰਥ ਹੈ, ਪਰ ਉਹਦਾ 10 ਕਦਮ ਪਹਿਲਾਂ ਹੀ ਸੋਚਦਾ, ਅੱਗੇ ਸੋਚਦਾ, ਯੂ ਨੋ ਉਹਦੇ ਮਨ 'ਚ ਇਹ ਤਾਂ ਸ਼ੁਰੂਆਤ ਹੈ ਉਹਦੇ। ਆਈ ਲੈਟ ਹਿਮ ਐਕਸਪਲੇਨ, ਪਰ ਹੀ ਹੈਜ਼ ਮੈਨੀ ਮੋਰ ਆਈਡੀਆਜ਼, ਮੈਨੀ ਮੋਰ ਇਨੀਸ਼ੀਏਟਿਵਸ, ਤਾਂ ਉਹਦੀ ਸੋਚ ਬੜੀ ਲੰਬੀ ਹੈਗੀ ਆ। ਤਾਂ ਦੈਟਸ ਵਾਈ ਮੇਰੇ ਖਿਆਲ ਰੁਕ ਕੇ ਉਹ ਸਾਹ ਨਹੀਂ ਲੈਂਦਾ ਇੱਦਾਂ ਸੋਚਣ ਨੂੰ, ਹਾਂ ਮੈਂ ਇਸ ਚੀਜ਼ ਤੱਕ ਹੋ ਗਿਆ ਕਾਬਲ, ਪਰ ਹੀ ਇਜ਼ ਥਿੰਕਿੰਗ ਵੇ ਹੈਡ। ਮੈਂ ਉਹਦੇ ਨਾਲ ਗੱਲ ਕਰਦਾ ਰਿਹਾ, ਕਾਫੀ ਮਹੀਨਿਆਂ ਤੋਂ ਗੱਲਬਾਤ ਹੁੰਦੀ ਰਹੀ ਹੈ, ਕਮਿਊਨੀਕੇਸ਼ਨ ਬਹੁਤ ਸਟਰੋਂਗ ਰਹੀ ਸਾਡੀ। ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ, ਕਹਿੰਦੇ ਮੈਂ ਰਾਤੀ ਬਹੁਤ ਘੱਟ ਸੌਂਦਾ, ਹਾਂਜੀ ਮੈਂ ਸੋਚਦਾ ਬਹੁਤ ਰਹਿੰਦਾ ਹੈਗਾ। ਅੱਛਾ, ਦੈਟ ਸ਼ੋਜ਼ ਕਿ ਇਹ ਜਿਹੜੀ ਚੀਜ਼ ਅੱਗੇ ਪਤਾ ਨਹੀਂ ਪਹਿਲਾਂ ਸਾਲ 2 ਸਾਲ ਤਾਂ ਬ੍ਰੇਨ 'ਚ ਰਹੀ ਹੋਣੀ ਹੈ ਨਾ, ਹੈ ਇੱਕ ਪੇ ਨੂੰ ਬੰਦੇ ਦੇ ਪੈਨੀ ਡ੍ਰੌਪ ਹੁੰਦੀ ਹੈ, ਫਿਰ ਤੁਸੀਂ ਉਹਨੂੰ ਬਣਾਉਂਦੇ ਹੋ, ਕੱਢਦੇ ਹੋ, ਦਰਵਾਜ਼ੇ ਤੋਂ ਬਾਹਰ ਨਿਕਲਦੇ, ਹੁਣ ਮੈਂ ਕਿੱਧਰ ਜਾਵਾਂ, ਇਹ ਲੋਟ ਆਫ ਥਿੰਗਸ ਰਿਸਰਚ ਕਰਨੀ ਪੈਂਦੀ ਹੈ ਨਾ ਇਹਦੇ 'ਤੇ। ਇੱਕ ਮਿਸਾਲ ਹੈਗੀ ਹੈ, ਇੱਕ ਆਈਸਬਰਗ ਹੁੰਦੀ ਨਾ, ਉਹ ਕਹਿੰਦੇ ਹੁੰਦੇ ਉੱਪਰ ਜੇ ਤੁਸੀਂ ਪਾਣੀ ਦੇ ਦੇਖਿਆ ਇੰਨਾ ਇੱਕ ਆਈਸਬਰਗ ਦਿਸਦਾ, ਥੱਲੇ ਜਿਹੜੀ ਉਹਦੀ ਪੂਰੀ ਵੱਡੀ ਆਈਸਬਰਗ ਬਣੀ ਹੁੰਦੀ ਆ, ਉਹ ਅਗਲੇ ਦੀ ਮਿਹਨਤ ਹੁੰਦੀ ਆ, ਪਤਾ ਨਹੀਂ ਸਾਲ ਕਈ ਸਾਲ ਲੱਗੇ। ਬਹੁਤ ਅੱਛਾ ਐਗਜ਼ਾਮਪਲ ਦਿੱਤਾ ਤੁਸੀਂ, ਬਹੁਤ ਅੱਛਾ। ਅਸੀਂ ਆਹ ਟਿਪ ਦੇਖਦੇ ਹਾਂ, ਆਹ ਬਣ ਗਈ, ਪਰ ਇਸ ਦੇ ਪਿੱਛੇ ਸਾਨੂੰ ਨਹੀਂ ਪਤਾ ਕਿੰਨੇ ਘੰਟੇ, ਕਿੰਨੇ ਸਲੀਪ ਸੈਕਰੀਫਾਈਸ ਕਰਨੀ, ਕਿੰਨਾ ਫੈਮਿਲੀ ਟਾਈਮ ਸੈਕਰੀਫਾਈਸ ਕਰਨਾ ਪੈਣਾ। ਇਹ ਤਾਂ ਇੱਕੋ ਹੀ ਆਈਡੀਆ ਹੈਗੀ, ਇਮੈਜਿਨ ਦੂਸਰੀ ਆਈਡੀਆਜ਼। ਪਰ ਯੂ ਨੋ ਇੱਕ ਦੋ ਗੱਲਾਂ ਹੁੰਦੀਆਂ ਜਦੋਂ ਅਸੀਂ ਕਹਿੰਦੇ ਹਾਂ ਕਿ ਜਦੋਂ ਬੰਦਾ ਸਕਸੈਸ ਹੁੰਦਾ ਹੈ ਹਾਰਡ ਵਰਕ ਨਾਲ ਹੁੰਦਾ ਹੈ। ਆਈ ਡੋਨਟ ਨੋ, ਦੈਟਸ ਅ ਡਿਬੇਟੇਬਲ। ਠੀਕ ਹੈ, ਹਾਰਡ ਵਰਕ ਕੰਮ ਕਰਦਾ, ਮੈਂ ਤੁਹਾਡਾ ਓਪੀਨੀਅਨ ਲਵਾਂਗਾ, ਪਰ ਜੀ ਕਈ ਲੋਕਾਂ ਦੇ ਬਹੁਤ ਹਾਰਡ ਵਰਕ ਕਰਦੇ ਨੇ, ਕਿਤੇ ਨਹੀਂ ਪਹੁੰਚਦੇ। ਹਾਂਜੀ, ਮੇਰੇ ਖਿਆਲ ਇਹ ਨਹੀਂ ਕਿ ਉਹਨਾਂ ਨੂੰ ਆਈਡੀਆ ਨਹੀਂ, ਇਹ ਨਹੀਂ ਕਿ ਉਹਨਾਂ ਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ। ਹਰ ਬੰਦਾ ਜਦੋਂ ਦਿਮਾਗ 'ਚੋਂ ਐਕਸੀਕਿਊਟ ਕਰਦਾ ਆਪਣਾ ਆਈਡੀਆ, ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਕਿ ਮੈਂ ਕਾਮਯਾਬ ਹੋਵਾਂ, ਕਈ ਹੁੰਦੇ ਕਈ ਨਹੀਂ ਹੁੰਦੇ। ਇਸ ਤਾਂ ਸਟੈਟਿਸਟਿਕਸ ਦੇਖੀਏ ਹੁਣ, ਅੱਜ ਕੱਲ੍ਹ ਦਾ ਜ਼ਮਾਨਾ ਹੈਗਾ ਇਨੋਵੇਸ਼ਨ, ਠੀਕ ਹੈ, 100% ਦੇ ਵਿੱਚ 80% ਫੇਲ ਹੁੰਦੇ, 20% ਸਕਸੈਸਫੁਲ ਹੁੰਦੇ। ਇਹਦੇ ਮਤਲਬ ਹੈ ਹਰੇਕ ਆਈਡੀਆ ਕਾਮਯਾਬ ਨਹੀਂ ਹੋ ਸਕਦੀ, ਪਰ ਉਹ ਤੁਸੀਂ ਆਈਡੀਆ ਨੂੰ ਲੜਾਓਗੇ ਆਪਣੇ ਦਿਮਾਗ ਵਿੱਚ, ਕੁਛ ਬੈਟਰ ਹੋਊਗਾ, ਫੇਲ ਹੋਗੇ, ਬੈਟਰ ਹੋਗੇ, ਫੇਲ ਹੋਗੇ। ਥੋਮਸ ਐਡੀਸਨ ਨੇ ਲੈ ਲਓ, ਉਹਨੇ ਲਾਈਟ ਬਲਬ ਬਣਾਇਆ, ਉਹਨੇ ਪਤਾ ਨਹੀਂ ਕਿੰਨੇ ਹਜ਼ਾਰ ਵਾਰੀ ਉਸ ਚੀਜ਼ ਨੂੰ ਫੇਲ ਹੋਇਆ, ਪਰ ਉਹ ਫੇਲੀਅਰ ਨਹੀਂ ਸੀ, ਉਹ ਇੱਕ ਕਦਮ ਸੀ ਅੱਗੇ ਵਧਣ ਨੂੰ। ਮੇਨ ਚੀਜ਼ ਹੁੰਦੇ ਅਸੀਂ ਉਸ ਫੇਲੀਅਰ ਨੂੰ ਲੈ ਕੇ ਅਪਣਾ ਕੇ ਅਸੀਂ ਹਟ ਜਾਂਦੇ ਹਾਂ। ਜੇ ਤੁਹਾਡੀ ਫੋਕਸ ਹੈਗੀ ਉਸ ਆਈਡੀਆ ਨੂੰ ਕਾਮਯਾਬ ਕਰਨੀ ਆ, ਤੁਹਾਡਾ ਰਸਤਾ ਖੁੱਲ੍ਹ ਜਾਊਗਾ। ਐਵਰੀ ਫੇਲੀਅਰ ਇਜ਼ ਅ ਸਟੈਪ ਟੂ ਲਰਨ। ਬਹੁਤ ਅੱਛੇ। ਮੈਂ ਸੌਰੀ ਗੱਲ ਥੋੜ੍ਹੀ ਚੇਂਜ ਨਹੀਂ ਕਰਦਾ, ਮੈਨੂੰ ਹੁਣੇ ਮੈਸੇਜ ਆਇਆ ਆਪਣਾ ਡੈਨੀ ਸਿੰਘ ਫਰਮ ਆਸਟ੍ਰੇਲੀਆ, ਉਹਨਾਂ ਦੇ ਇਨਸੈਂਟਿਵ ਦੇ ਰਹੇ ਨੇ, ਬੜਾ ਅੱਛਾ ਲੱਗਿਆ ਕਿਉਂਕਿ ਉਹਨਾਂ ਨੂੰ ਸ਼ੋਅ ਅੱਛਾ ਲੱਗਦਾ ਪਿਆ, ਉਹਨੂੰ ਫੀਲ ਹੋ ਰਿਹਾ ਕਿ ਮੈਂ ਹੋਰ ਕੁਝ ਕਰਾਂ। ਯੂ ਨੋ ਅੱਛੇ ਬੰਦੇ ਦੀ ਇਹ ਦਿਖਾਈ ਹੁੰਦਾ ਕਿ ਇਜ਼ ਅ ਗੁੱਡ ਨੇਚਰ ਪਰਸਨ। ਅਤੇ ਉਹਨਾਂ ਨੇ ਕਿਹਾ ਕਿ ਜਿੰਨੇ ਯੂਕੇ ਦੇ ਵਿੱਚ ਬੰਦੇ ਇਹਨੂੰ ਪਰਚੇਜ਼ ਕਰਨਗੇ ਨਾ, ਅਤੇ 21 ਦਸੰਬਰ ਨੂੰ ਜੋ ਮੰਡੇ ਹੋਏਗਾ, ਅਸੀਂ ਲੇਟ ਸ਼ੋਅ ਦੇ ਵਿੱਚ ਅਸੀਂ ਰੈਫਰ ਕਰਾਂਗੇ, ਉਹ ਬੰਦਿਆਂ ਦੇ ਨਾਮ ਪਾ ਕੇ ਉਹ ਰੈਫਰ ਪਿਕ ਕੀਤਾ ਜਾਏਗਾ, ਅਤੇ ਉਹ ਕਿਸੇ ਨੂੰ ਉਹ ਫਿਰ ਘੜੀ ਅਸੀਂ ਉਹਨੂੰ ਪੇਸ਼ ਕਰਾਂਗੇ। ਹਾਊ ਡੂ ਯੂ ਫੀਲ ਅਬਾਊਟ ਦੈਟ? ਅਮੇਜ਼ਿੰਗ, ਦੈਟਸ ਅਮੇਜ਼ਿੰਗ, ਬ੍ਰਿਲੀਅੰਟ। ਕਿੰਨੀ ਵੱਡੀ ਗੱਲ ਹੈ। ਦੇਖੋ ਸ਼ੋਅ ਚੱਲਦੇ ਚੱਲਦੇ ਮੈਨੂੰ ਉਹਨਾਂ ਦੇ ਫੋਨ ਆਇਆ, ਇਹ ਸੱਚੀ ਕੋਈ ਪਲਾਨ ਨਹੀਂ ਸੀਗਾ ਕਿਸੇ ਵੀ ਤਰ੍ਹਾਂ ਦਾ। ਡੈਨੀ ਹੁਣੀ ਆਸਟ੍ਰੇਲੀਆ 'ਚ ਬੈਠੇ ਦੇਖ ਰਹੇ ਨੇ, ਹੁਣ ਉਹਨਾਂ ਦੇ ਹੋਰ ਫਰੈਂਡਸ, ਉਹਨਾਂ ਦੇ ਬਿਜ਼ਨਸ ਪਾਰਟਨਰ ਸਭ ਦੇਖ ਰਹੇ ਨੇ, ਅਤੇ ਉਹਨਾਂ ਨੇ ਦੇਖਿਆ ਕਿ ਬੜਾ ਅੱਛਾ ਅਸੀਂ ਘੜੀਆਂ ਵਾਲੇ ਗੱਲ ਕਰ ਰਹੇ ਹਾਂ, ਅਵੇਅਰਨੈਸ ਲੈ ਕੇ ਆ ਰਹੇ ਹਾਂ ਵਰਲਡ ਵਾਈਡ। ਅਤੇ ਅਸੀਂ ਨਾ ਉਹਨਾਂ ਨੇ ਆਣ ਕੇ ਇਨਸੈਂਟਿਵ ਦਿੱਤਾ ਕਿ ਮੈਨੂੰ ਫੀਲ ਹੁੰਦਾ ਪਿਆ ਕਿ ਜਿੰਨੇ ਵੀ ਲੋਕ ਪਰਚੇਸ ਕਰਨਗੇ ਉਹਨਾਂ ਦਾ ਨਾਮ ਰੈਫਰ 'ਚ ਪਾਇਆ ਜਾਏਗਾ, ਅਤੇ 21 ਤਰੀਕ ਦਸੰਬਰ ਦੀ ਜੋ ਮੰਡੇ ਹੋਏਗਾ ਰਾਤ ਨੂੰ
ਰੈਫਲ ਪਿਕ ਕੀਤਾ ਜਾਏਗਾ, ਉਹਦਾ ਨਾਮ ਫਿਰ ਅਨਾਉਂਸ ਕਰਾਂਗੇ ਜੋ ਵਿਨਰ ਹੋਏਗਾ। ਬਹੁਤ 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 ਨਾਈਸ ਇਨਸੈਂਟਿਵ ਹੈ, ਲੁਕਸ ਰੀਅਲੀ ਨਾਈਸ। ਅਸੀਂ ਘੜੀਆਂ ਦੇ ਥੋੜ੍ਹੇ ਜਿਹੇ ਸੈਂਪਲ ਬਾਅਦ 'ਚ ਵੀ ਦਿਖਾਵਾਂਗੇ ਬ੍ਰੇਕ ਤੋਂ ਬਾਅਦ। ਜੋ ਇਹਨਾਂ ਦੇ ਪਿੱਛੇ ਮੇਨ ਆਦਮੀ ਹੈਗਾ ਡੈਨੀ ਸਿੰਘ ਆਸਟ੍ਰੇਲੀਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਾਲ ਲਵਾਂਗੇ ਅਤੇ ਉਹਨਾਂ ਨਾਲ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਜੀ? ਥੋੜ੍ਹਾ ਇੱਕ ਮਿੰਟ ਰਹਿੰਦਾ, ਅੱਧਾ ਮਿੰਟ। ਮੈਂ ਕਹਿੰਦਾ ਔਨਲਾਈਨ ਚੈੱਕ ਕਰੋ, ਕੁਆਲਿਟੀ ਇਜ਼ ਅਮੇਜ਼ਿੰਗ। ਤਾਂ ਆਪਣਾ ਬ੍ਰਾਂਡਸ ਨੂੰ ਅਪਣਾਓ, ਸਾਨੂੰ ਆਪਣੇ ਈਚ ਅਦਰ ਨੂੰ ਸਪੋਰਟ ਕਰਨਾ ਚਾਹੀਦਾ ਐਜ਼ ਅ ਕਮਿਊਨਿਟੀ। ਸੋ ਜੈਸੇ ਹੋਰ ਕਮਿਊਨਿਟੀਜ਼ ਹੈਗੇ ਆਪਣੇ ਕਮਿਊਨਿਟੀਜ਼ ਬਿਜ਼ਨਸ ਨੂੰ ਸਪੋਰਟ ਕਰਦੇ ਹੈ, ਵੈਰੀ ਇੰਪੋਰਟੈਂਟ that we support each other and support brands like Khalsa 1699 and promote our rich heritage, in creative ways. ਉਹ ਤਾਂ ਅਨਲਿਮਿਟਿਡ ਹੈਗਾ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਪਲੀਜ਼ ਕਾਲ ਕਰੋ 0121551001। ਕਿਸੇ ਵੀ ਤਰ੍ਹਾਂ ਇਨਫੋਰਮੇਸ਼ਨ ਚਾਹੀਦੀ ਹੈ, ਵੈਬਸਾਈਟ ਦੀ ਚਾਹੀਦੀ ਹੈ, ਜੋ ਡੀਲਰ UK ਦੇ ਵਿੱਚ ਹੈਗਾ, ਦਾ ਬ੍ਰਾਂਡ ਐਂਬੈਸਡਰ ਇਨ ਲੰਡਨ ਦੇ ਵਿੱਚ, ਉਹਨਾਂ ਤੋਂ ਤੁਹਾਨੂੰ ਕਨੈਕਸ਼ਨ ਦਿੱਤੀ ਜਾਏਗੀ। ਕੋਈ ਵੀ ਸਵਾਲ ਜਵਾਬ ਕਰਨਾ ਤੁਸੀਂ ਕਰ ਸਕਦੇ ਹੋ। ਡੋਂਟ ਫੋਰਗੇਟ ਟੂ ਕਾਲ। ਸਾਡਾ ਜਿਹੜਾ ਕਾਲ ਸੈਂਟਰ ਖੁੱਲ੍ਹਾ ਹੈਗਾ, ਤੁਹਾਡੇ ਜਵਾਬ ਕਰਾਂਗੇ, ਆਨਸਰ। ਮੇਬੀ ਲਾਈਨਸ ਸਮਟਾਈਮਸ ਬਿਜ਼ੀ ਹੋ ਜਾਂਦੀ ਹੈ, ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਕੁ ਡਿਮਾਂਡ ਹੁੰਦੀ, ਕਿੰਨੇ ਕੁ ਲੋਕਾਂ ਨੇ ਇਨਕੁਆਇਰੀ ਕਰਨੀ ਹੈ। ਅਤੇ ਆਪਣੀ 'ਚ ਇੱਕ ਹੋਰ ਬੜੀ ਫਿਤਰਤ ਹੁੰਦੀ ਹੈ ਇਨਸਾਨ ਦੀ, ਅਸੀਂ ਸੋਚਦੇ ਕਰਾਂਗੇ, ਕੱਲ੍ਹ ਨੂੰ ਕਰਾਂਗੇ, ਪਰਸੋਂ ਕਰਾਂਗੇ। ਹਾਂਜੀ ਚਲੋ ਐਨੀਵੇ ਟਾਈਮ ਹੋ ਗਿਆ, ਛੋਟੀ ਜਿਹੀ ਬ੍ਰੇਕ ਲੈਂਦੇ ਹਾਂ। ਪਲੀਜ਼ ਡੋਂਟ ਗੋ ਟੂ ਫਾਰ। ਚਾਹ ਦਾ ਕੱਪ ਬਣਾਓ, ਅਸੀਂ ਫਿਰ ਹੁਣੇ ਮੁਲਾਕਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਵੈਲਕਮ ਬੈਕ ਇਨ ਦ ਸੈਕਿੰਡ ਪਾਰਟ। ਅਗਰ ਤੁਸੀਂ ਹੁਣੇ ਦੇਖਣਾ ਸ਼ੁਰੂ ਕੀਤਾ, ਵੀ ਟਾਕਿੰਗ ਅਬਾਊਟ ਦੀ ਖਾਲਸਾ 1699 ਵਾਚਿਸ ਬਾਰੇ, ਜੋ ਕਿ ਆਸਟ੍ਰੇਲੀਆ ਦੇ ਵਿੱਚ ਇਨਸਾਨ ਜਿਹਨੇ ਇਹ ਆਈਡੀਆ ਕੱਢਿਆ। ਵਾਚ ਦੇ ਵਿੱਚ ਖੰਡਾ ਲੱਗਿਆ, ਮੈਂ ਤੁਹਾਨੂੰ ਸਕਰੀਨ 'ਚ ਤੁਸੀਂ ਦੇਖ ਰਹੇ ਹੋ। ਬੜੀ ਹਾਈ ਕੁਆਲਿਟੀ ਦੇ ਵਾਚਿਸ ਹੈਗੇ ਨੇ, ਰੀਅਲੀ ਗੁੱਡ ਫਿਨਿਸ਼। ਇਟਸ ਅ ਵੈਰੀ ਨਾਈਸ ਪ੍ਰੈਜੈਂਟੇਸ਼ਨ। ਹਰ ਤਰ੍ਹਾਂ ਦੀਆਂ ਫॉर ਲੇਡੀਜ਼ ਐਂਡ ਫॉर ਜੈਂਟਸ ਲਈ ਵਾਚਿਸ ਹੈਗੀਆਂ। ਅਤੇ ਅਸੀਂ ਮੈਂ ਅਵਤਾਰ ਸਿੰਘ ਦੇ ਨਾਲ ਗੱਲ ਕਰਦੇ ਹਾਂ, ਜੋ ਕਿ ਬ੍ਰਾਂਡ ਐਂਬੈਸਡਰ UK ਦੇ ਵਿੱਚ ਹੈਗੇ ਨੇ, ਔਰ ਜਿਹੜਾ ਡੀਲਰ ਵੀ ਹੈਗਾ ਇਹਨਾਂ ਦਾ ਫॉर ਦਾ ਵਾਚਿਸ ਇਨ ਬਰਮਿੰਘਮ ਸਮੈਥਿਕ ਦੇ ਵਿੱਚ। ਅਗਰ ਤੁਸੀਂ ਸਾਡਾ ਟੈਲੀਫੋਨ ਨੰਬਰ ਕਾਲ ਕਰੋਗੇ 0121551001 ਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਸਕਦੀ ਹੈ। ਐਂਡ ਨਾਓ ਇਨ ਦ ਸੈਕਿੰਡ ਪਾਰਟ, ਐਜ਼ I said, I'm so proud and so honored and privileged to have Danny Singh from Australia on the line. Danny ji, Sri Akaal. Sri Akaal ji, how are you? Thank you, Danny ji. So glad to that ਤੁਸੀਂ ਫੋਨ ਅਟੈਂਡ ਕੀਤਾ ਪਿਆ। ਪਹਿਲਾਂ ਤੇ ਤੁਸੀਂ ਮੈਨੂੰ ਦੱਸੋ ਆਸਟ੍ਰੇਲੀਆ 'ਚ ਟਾਈਮ ਕੀ ਹੋਇਆ ਹੁਣ? 7 ਵਜੇ ਸਵੇਰੇ। Oh, 7 o'clock in the morning. It's so funny. ਇੱਥੇ ਰਾਤ ਦੇ ਵੱਜੇ ਨੇ, we will be having a dinner or like late 10, 10:30 ਜਦੋਂ ਸ਼ੋਅ ਖਤਮ ਹੋਏਗਾ, and Australia ਦੇ ਵਿੱਚ they having a breakfast. Danny, thank you very much for coming online. You're the main man behind this idea. ਪਹਿਲੀ ਗੱਲ ਤੇ ਨਾ, I'm sure every Sikh worldwide will be amazed to see ਕਿ ਤੁਸੀਂ ਇਹ ਆਈਡੀਆ ਕਿੱਥੋਂ ਸੋਚਿਆ, ਪਰ ਤੁਹਾਡੇ ਦਿਮਾਗ 'ਚ ਕਿੱਦਾਂ ਗੱਲ ਆਈ ਹੈ? ਮੈਂ ਮੈਲਬਨ ਤੋਂ ਲੰਡਨ ਗਿਆ ਸੀ, ਤੇ ਮੈਂ ਹੋਟਲ ਵਿੱਚ ਰਹਿ ਰਿਹਾ ਸੀ, ਤੇ ਮੇਰੇ ਟੇਬਲ ਦੇ ਕੋਲ ਇੱਕ 2 ਬੰਦੇ ਬੈਠੇ ਸਨ। Okay. And one of the guys actually was showing another guy his new watch brand. So ਉਹਨਾਂ ਨੇ ਮੈਨੂੰ involved ਕੀਤਾ discussion ਵਿੱਚ, and I had a look and I saw his watches and everything, and I was not I would not be a customer, let's just say. Achha. You know? But I knew when I left the table that I actually was wanting to start a new watch brand, right? That whole day, I was a little uneasy because I couldn't come up with my brand. I couldn't come up with my logo. I couldn't come up with my proper idea, my full idea. That evening, I was even more frustrated because I was trying to come up with a brand and a logo on paper in the hotel, and I could not. And I fell asleep. And in my sleep, I saw Harminder Sahib. Oh my God! Really? And I saw the Nishan Sahib flying in the air. Oh dear!
And I got up, and the first thing I did was I drew a khanda on the face of a watch. Fantastic. And I felt that khanda had ever been registered as a recognized symbol of excellence by anyone before in history. And the answer was no. Mm-hmm. So I feel like I'm doing a form of seva to the community. But Daddy, do you feel so you have got a blessing now because you had a dream you showed the Hamdard Sahib? You know, I've always been since I went to Hamdard Sahib the first time. Mm-hmm. I've always been very, very attached to it, and I've always felt extremely proud of being a Sikh. I don't think there's any other culture that promotes and boasts, you know, the kind of selfless stuff that we do, you know, to help others, to feed the poor, to do all those things. Yeah, actually, I feel very, very blessed as a Sikh by just being a Sikh. Absolutely. But you know, when you saw this watch at the hotel with your friends, is that the time actually the penny dropped in your mind? Okay, this is what you want to do, or you had this plan before that as well? No. I've always been a watch collector, but the penny really did drop when I saw someone trying so hard, right? And it wasn't really. He said he worked on it for 2 years. You know, I wished him all the best, but I knew that something was missing. Danny, there must be. And I think the thing that was missing was the the khanda, you know. But this is honestly unbelievable. That you saw a watch, you had nothing in mind. Ke unu kis tarah banana, ki karna, kela design karna. Then suddenly you have a dream and you come up with a khanda. Manu jitna lagda na, you 100% got the blessings. Thank you so much. I really wish that I have, and I hope I have. Yeah, thank you. Danny, the day you had this idea in your brain, and then you bought it out, and your stuff is out in the market, how long did it take you all in number of years? To be honest, it took me 6 months only, 7 months. Really? From the time I had the dream to the time the first watch was ready. When was the first watch? Which was the design, the very first one? The very first watch I designed was the Ocean Lion. It's a Swiss-made 500-meter depth helium escape valve watch. You know, it's got a very, very amazing khanda on the crown. The crown of the watch is bigger than normal as well. So the first watch I did design was a Swiss-made watch. I absolutely love the watch. I'm actually wearing it right now in my hand. That's the first watch I designed. And kind of side by side, just coming number second, is actually the Speedster that I designed, which is a Japanese movement watch. Yeah, both of them are fantastic. Yeah, absolutely. They all are wonderful, but these are the first two watches. We got some here on the table, displayed on the table, and as you can see, and then we show that on the screen as well, which you can see now. They are really, really good quality and branded. And in fact, you told me the other day that somebody who called you who had already bought one. Ke oh kehda jinne bhi branded watches hai ne, oh fikkiyan pe gaye ede samne, this is the top brand he was wearing, and you were very emotional when he said that to you. Yes, he actually was. I've actually received a lot of love and just a lot of how do I say it? People bless me. They're emotional. People, just you wouldn't expect a blessing from somebody who's 25 years old, and they say, I pray to Babaji that your brand becomes very big.
speaking of people that my earliest supporter is actually sitting right next to you, actually, Avatar. He was one of the first people that said, "Wow, this is an awesome thing," and he was from being a friend and a customer to becoming the ambassador of the brand in a span of 1 month, I think it was. Yes, a lot of love from everywhere. I get calls from people, missed calls on my WhatsApp, and they're just blessings, fantastic. We're so happy with what you did. Absolutely love it. Yeah. Danny, I actually feel very blessed. The next question, I'm going to put them into two questions actually. The first one is because obviously we have not heard or seen anybody with this kind of stuff in the market. You were the very first one to do it. How do you know the first one, by the way? Sorry? How do you know you're the very first person that to see khanda hega, you put that on the crown of the watch? Yeah, so watchmaking happened in 1812, yeah? Starts in 1812. And to make a watch, you have to kind of register the crown. You have to register the symbol and the brand, yeah? The dream I had was the khanda, right? And after the dream of the khanda, I still didn't know what brand to put there. So I'm only the fan of one person in history, and that is Guru Gobind Singh Ji. So it is a tribute brand, founding of the Khalsa, to Guru Gobind Singh Ji and the founding of the Khalsa in 1699. We did a search, my lawyers did a search, and there's never been a watch like that before, and never been done since 1812. But finally, we have done it, you see. We have our own brand, our community has our own brand, everybody else has their own brand and a few brands of their own. But finally we have ours. Danny, one very important question I'm going to say that you, having bought this khanda on the crown of the watch, you will go into the history in future that you were the first man who actually came up with this idea. How do you feel about that? Oh, I feel extremely blessed, honestly. Yeah, it gives me goosebumps, yeah, so... Your name will be printed I feel complete. I feel complete when I wear my Khalsa watch now. Oh my God! Yes. I've got my khanda around my neck. I've got a gigantic thick kara on my right hand, and I've got my Khalsa watch on my left. It just makes me feel complete. You're gonna go a long way, Danny. You got God's blessings. You believe in God. Tonu dream bhi aayi, and tusi khanda bhi dekhya. And you've actually put that on the crown of the watch de which tusi kita. You're the very first man. You're going to go in the history. In years to come, looking gal karenge. Danny Singh from Australia was the first man to bring this into the market. What would you like to say? Thank you. Danny's gone a bit quiet, I think. Danny, last question. Ek do question again. How many models are you bringing out now? Well, right now, I believe that we have 15. I'll be bringing out another 10 models over the next few months. They're all under design at the moment. They're all over my table. We're working on it. We're expanding the Swiss range, and we're also expanding the other range. And we just got our first 2 authorized dealers just in the last few weeks. So yes, we're going to design a lot more amazing models. You'll see that in the future. Danny, thank you very much. You almost answered my questions. Is there any future plans which I've not asked or something you have not mentioned? What's your future plans now ahead? My future plan is to keep on working hard
and keep on bringing new watch models out for the people, and just making everybody feel as complete as myself. You have made a name for yourself in the world. Akaal Channel goes to 157 countries, and every Sikh on the planet going to know Danny Singh from Australia has done this. How do you feel about that? Wow, Speechless. I don't know what to say. Thank you so much. Danny, thank you so much. I really appreciate for you taking your time, and you've done a wonderful job. Honestly, as we pray karange, apas ardas karange, ke you whatever you're doing, Rab tonu saath dave, and you've done a wonderful job for the Sikh community to feel proud for what you've done. Thank you so much. Thank you so much. Your love and your blessings is it's what Danny, thank you. Thank you very much, Danny ji. You have your breakfast now, and we will have a dinner when we finish the show. Thank you so much. Sri Akaal, Danny ji. Thank you. Goodbye. That was Danny Singh from Australia, Melbourne. The man behind these watches जो तुसी देख रहे हो. अवतार जी बड़ी ਜਦੋਂ ਵੀ ਤੁਸੀਂ ਜ਼ਿੰਦਗੀ 'ਚ ਕੋਈ ਕੰਮ ਕਰਦੇ ਨਾ ਉਹਦਾ ਕੋਈ ਬਹਾਨਾ ਹੁੰਦਾ ਹੈ ਕੋਈ ਇੱਕ ਜ਼ਰੂਰ ਗੱਲ ਹੁੰਦੀ ਹੈ ਸਾਰੀ ਦੁਨੀਆ ਹਾਰਡ ਵਰਕ ਕਰਦੀ ਹੈ ਹਰ ਕੋਈ ਬੰਦਾ ਸਕਸੈਸਫੁਲ ਨਹੀਂ ਹੁੰਦਾ ਰੱਬ ਦਾ ਮਿਹਰ ਰੱਬ ਦੀ ਬਲੈਸਿੰਗ ਹੋਣੀ ਚਾਹੀਦੀ ਹੈ then the things work out for you. ਬਿਲਕੁਲ ਬਿਲਕੁਲ ਸਾਡੇ ਗੁਰੂ ਨੇ ਕਿਹਾ ਆਪਣੀ ਹੱਥੀਂ ਮਿਹਨਤ ਕਰੋ ਜਾਂ ਕੋਸ਼ਿਸ਼ ਕਰੋ ਤਾਂ ਬਾਕੀ ਉਹ ਫਲ ਦਿੰਦਾ ਉਹ ਬਲੈਸਿੰਗਸ ਦਿੰਦਾ ਇੱਕ ਗੱਲ ਅਸੀਂ ਮਿਲਦੇ ਅਸੀਂ ਰੱਬ ਕੋਲ ਹਮੇਸ਼ਾ ਮੰਗਦੇ ਆ ਵੀ ਆਲਵੇਜ਼ ਆਸਕ ਥਿੰਗਸ ਸਭ ਤੋਂ ਪਹਿਲਾਂ ਤੇ ਰੱਬ ਦਾ ਤੁਸੀਂ ਸ਼ੁਕਰਾਨਾ ਕਰੋ ਸ਼ੁਕਰਾਨਾ ਜੋ ਉਹਨੇ ਤੁਹਾਨੂੰ ਦਿੱਤਾ ਹੋਇਆ ਉਹ ਅਸੀਂ ਭੁੱਲ ਜਾਂਦੇ ਹੋਰ ਮੰਗੀ ਜਾਂਦੇ ਆ ਵੀ ਫੋਰਗੇਟ ਵਾਟ ਇਜ਼ ਗਿਵਨ ਅਸ ਨਾ ਉਹ ਸ਼ੁਕਰਾਨਾ ਕਰਨਾ ਭੁੱਲੋ ਫਿਰ ਅੱਗੇ ਉਹਦੇ ਕੋਲੋਂ ਮੰਗੋ ਫਿਰ ਰੱਬ ਇੱਕ ਹੋਰ ਚੀਜ਼ ਵੀ ਕਹਿੰਦਾ ਤੁਸੀਂ ਐਗਰੀ ਕਰੋਗੇ ਮੇਰੇ ਨਾਲ ਕਿ ਨਹੀਂ ਤੁਸੀਂ 2 ਕਦਮ ਚੱਲੋ ਉਹ ਤੁਹਾਡੇ ਨਾਲ 4 ਕਦਮ ਚੱਲਣਗੇ ਅੱਗੇ ਪਰ ਯੂ ਹੈਵ ਟੂ ਡੂ ਫਸਟ ਇਨੀਸ਼ੀਅਲ ਵਾਕ ਤਾਂ ਕਿ ਤੁਹਾਡੀ ਉਂਗਲੀ ਪਕੜ ਕੇ ਤੁਹਾਨੂੰ ਪਾਰ ਕਰਾ ਸਕਣ ਉਹੀ ਇਨੀਸ਼ੀਏਟਿਵ ਖੁਦ ਕਰਨਾ ਪੈਣਾ ਕੁਛ ਉਪਰਾਲਾ ਹਾਰਡ ਵਰਕ ਉਹ ਤਾਂ ਸਾਡੀ ਹਿਸਟਰੀ ਦੇ ਵਿੱਚ ਦੇਖਿਆ ਅਸੀਂ ਕਿੰਨੀ ਮਿਹਨਤੀ ਹੈ ਅਸੀਂ ਤਾਂ ਕਿੰਨੇ ਅਸੀਂ ਦੂਸਰਿਆਂ ਦੇ ਹੱਕਾਂ ਲਈ ਵੀ ਲੜੇ ਹਾਂ ਉਹ ਇਨੀਸ਼ੀਏਟਿਵ ਹੈ ਐਕਸ਼ਨ ਹੈ ਉਹ ਜ਼ਰੂਰੀ ਹੈ ਬਾਕੀ ਫਿਰ ਗੁਰੂ ਕਹਿੰਦਾ ਅਸੀਂ ਖੁਦ ਤੇਰੇ ਨਾਲ ਆਉਂਗੇ ਪਰ ਇੱਕ ਗੱਲ ਨਾ ਦੇਖੋ ਡੈਨੀ ਨੇ ਮੈਂ ਹਮੇਸ਼ਾ ਗੱਲ ਕਰਨਾ ਇੰਟਰਵਿਊ ਹਮੇਸ਼ਾ ਸੁਣਿਆ ਕਰੋ ਕਈ ਦਫਾ ਇਨਸਾਨ ਕੋਈ ਇੱਦਾਂ ਦੀ ਗੱਲ ਕਹਿ ਜਾਂਦਾ ਉਹ ਦਿਲ ਨੂੰ ਛੂ ਜਾਂਦੀ ਹੈ ਟੋਟਲ ਡੈਨੀ ਸਾਹਿਬ ਨੇ ਕਿਹਾ ਕਿ ਮੈਂ ਇੱਕ ਖੰਡਾ ਗਲੇ 'ਚ ਪਾਉਣਾ ਅਤੇ ਇੱਕ ਮੈਂ ਮੇਰੇ ਰਿਸ਼ਤੇ ਪਾਉਣਾ ਅਤੇ ਆਈ ਫੀਲ ਕੰਪਲੀਟ ਨਾਓ ਉਹ ਲਵਜ਼ ਕੰਪਲੀਟ ਕਹਿਣਾ ਉਹਦਾ ਬੜਾ ਵੱਡਾ ਮਕਸਦ ਹੈ ਬੜਾ ਮਤਲਬ ਹੈ ਉਹਦਾ ਹਾਂਜੀ ਜ਼ਰੂਰ ਤਾਂ ਉਹਨੇ ਇੱਕ ਆਈਡੀਆ ਦਾ ਵਿਜ਼ਨ ਲੈ ਕੇ ਕਨਸੈਪਟ ਲੈ ਕੇ ਹੁਣ ਦੇਖਦਾ ਰਿਐਲਿਟੀ ਬਣ ਗਈ ਹੈ ਇਟਸ ਅਮੇਜ਼ਿੰਗ ਪਰ ਕਈ ਦਫਾ ਅਵਤਾਰ ਜੀ ਤੁਸੀਂ ਨਾ ਬਹੁਤ ਲੋਕ ਕਈ ਬੈਠੇ ਸੋਚਦੇ ਮੇਰੇ ਵਰਗੇ ਸੋਚਦੇ ਨੇ ਮੈਂ ਕੁਛ ਇੱਦਾਂ ਦਾ ਕਰਾਂ ਕਿ ਸਾਰਿਆਂ ਨੂੰ ਪਹਿਲਾਂ ਹੋਵਾ ਉਹ ਸੋਚੀ ਜਾਇਦਾ ਨਾ ਪਹਿਲਾਂ ਹੁੰਦਾ ਅਤੇ ਨਾ ਟਾਈਮ ਆਉਂਦਾ ਹੈ ਜਿਸ ਇਨਸਾਨ ਦਾ ਟਾਈਮ ਆ ਗਿਆ ਨਾ ਓਨੈਸਟਲੀ ਮੈਂ ਕਰਨਾ ਪਿਆ ਰੱਬ ਉਹਦੇ ਨਾਲ ਹੈ ਹਰ ਕਦਮ 'ਤੇ ਰੱਬ ਉਹਦੇ ਨਾਲ ਹੈ ਕਿਉਂਕਿ ਇੱਕ ਇਨਸਾਨ ਦੇ ਦਿਮਾਗ 'ਚ ਆਈਡੀਆ ਆਉਣਾ ਕਈ ਸਾਲ ਉਹ ਦਿਮਾਗ 'ਚ ਹੀ ਰਹਿ ਜਾਂਦਾ ਕਈਆਂ ਦੇ ਤਾਂ ਆਈਡੀਆ ਨਿਕਲਦਾ ਹੀ ਨਹੀਂ ਬਾਹਰ ਉੱਥੇ ਖਤਮ ਹੋ ਜਾਂਦਾ ਜਦੋਂ ਦੇਖਦਾ ਕਿ ਉਮਰ ਨਿਕਲ ਗਈ ਹੁਣ ਤਾਂ ਮੈਂ ਕੀ ਕਰਨਾ ਹੈਗਾ ਪਰ ਇੱਕ ਗੱਲ ਹੋਰ ਹੈਗੀ ਆ ਮੋਟੀਵੇਟ ਹੋਵੋ ਮੇਰੇ ਪ੍ਰੋਗਰਾਮ ਦੇਖੋ ਮੈਂ ਹਮੇਸ਼ਾ ਇਨਕਰੇਜ ਕਰਾਂਗਾ ਦੇਰ ਆਏ ਦਰੁਸਤ ਆਏ ਆਪਣੀ ਏਜ ਨਾ ਦੇਖੋ ਸਿਹਤ ਦਾ ਆਪਣਾ ਖਿਆਲ ਰੱਖੋ ਅਤੇ ਅੰਬੀਸ਼ੀਅਸ ਬਣੋ ਕਿ ਮੈਂ ਕੁਛ ਕਰਨਾ ਹੈ ਡੈਫੀਨਿਟਲੀ ਕੋਈ ਟਾਈਮ ਦੀ ਗੱਲ ਹੈ ਹੀ ਨਹੀਂ ਜਦੋਂ ਭਾਵੇਂ ਲੇਟ ਆਵੇ ਅਰਲੀ ਆਏ ਆਈਡੀਆ ਇਜ਼ ਐਨ ਆਈਡੀਆ ਇਨੀਸ਼ੀਏਟਿਵ ਇਜ਼ ਇਨੀਸ਼ੀਏਟਿਵ ਉਹ ਇੱਦਾਂ ਨਹੀਂ ਹੁੰਦਾ ਅਸੀਂ ਹੁਣ ਇਸ ਉਮਰ ਤੱਕ ਪਹੁੰਚ ਕੇ ਹੁਣ ਬਸ ਰਿਟਾਇਰ ਹੋ ਗਏ ਇਹ ਕਨਸੈਪਟ ਸਾਡੀ ਸਿੱਖੀ ਦੇ ਵਿੱਚ ਹੈ ਨਹੀਂ ਸਾਡਾ ਮਤਲਬ ਸਿੱਖ ਇਜ਼ ਟੂ ਲਰਨ ਐਂਡ ਕੰਟੀਨਿਊ ਟੂ ਲਰਨ ਐਕਸਪੀਰੀਅੰਸ ਐਂਡ ਡਿਵੈਲਪ ਐਂਡ ਲਰਨ ਉਹ ਚੀਜ਼ ਨੂੰ ਲੈ ਕੇ ਅਸੀਂ ਦੁਨੀਆ ਨੂੰ ਬਦਲਾਵ ਲਿਆਈਏ ਪਰ ਅਸੀਂ ਹਮੇਸ਼ਾ ਸੋਚਦੇ ਰਹੀਦਾ ਕੁਛ ਨਾ ਕੁਛ ਐਫਰਟ ਕਰੋ ਬੜੀ ਅੱਛੀ ਗੱਲ ਹੈ ਕਿ ਰੱਬ ਨੇ ਸਾਨੂੰ ਟਾਈਮ ਐਕਸਪਾਇਰੀ ਡੇਟ ਨਹੀਂ ਦਿੱਤੀ ਹੋਈ ਜੇ ਐਕਸਪਾਇਰੀ ਡੇਟ ਹੁੰਦੀ ਤਾਂ ਪਤਾ ਲੱਗ ਗਿਆ ਤੇ ਮੇਰੇ ਦਫ਼ਤਰ ਰਹਿ ਗਿਆ 2 ਦਿਨ ਰਹਿ ਗਏ ਇੱਦਾਂ ਰਹਿ ਗਏ ਨੇ ਅਸੀਂ ਤਾਂ ਉਹਦੇ ਛੱਡ ਦਿੰਦੇ ਸਾਰਾ ਕੁਛ ਫਿਰ ਹਾਂਜੀ ਜ਼ਰੂਰ ਅਤੇ ਇਸ ਚੀਜ਼ ਦਾ ਇੱਕ ਕਨਸੈਪਟ ਹੈ ਟਾਈਮ ਹੁਣ ਤੁਸੀਂ ਟਾਈਮ ਦੇਖਦੇ ਤੁਹਾਨੂੰ ਪਤਾ ਹੈ ਟਾਈਮ ਹੋ ਗਿਆ ਉੱਠਣ ਦਾ ਸੌਣ ਦਾ ਖਾਣ ਦਾ ਪੀਣ ਦਾ ਪਰ ਉਹ ਵੀ ਇੱਕ ਰਿਮਾਈਂਡਰ ਹੈ ਤੁਹਾਨੂੰ ਟਾਈਮ ਸਾਡਾ ਲਿਮਿਟਡ ਹੈ ਉਹ ਦੇਖੋ ਤੁਸੀਂ ਹਰ ਦਫਾ ਘੜੀ ਦੇਖਦੇ ਹੋ ਹਰ ਦਫਾ ਤੁਸੀਂ ਖੰਡੇ ਦੇ ਦਰਸ਼ਨ ਕਰੋਗੇ ਹਰ ਦਫਾ ਤੁਸੀਂ ਰੱਬ ਦਾ ਨਾਮ ਲੈ ਕੇ ਅਸੀਂ ਸੋਚਾਂਗੇ
ਅਸੀਂ ਦੁਨੀਆ ਦੇ ਵਿੱਚ ਲੈਗੇਸੀ ਕੀ ਰੱਖਣੀ, ਕਿਹਨੂੰ ਕਿਹਦੀ ਬਦਲਾਅ ਲਿਆ ਸਕੇ, ਕੀ ਪੋਜ਼ਿਟਿਵਿਟੀ ਅਸੀਂ ਰੱਖਦਾ। ਮੈਂ ਟੈਕਨੀਕਲ ਟੀਮ ਨੂੰ ਕਹਾਂਗਾ ਜੇ ਹੋ ਸਕੇਗਾ ਇੱਕ ਦਫਾ ਫਿਰ ਥੋੜ੍ਹੀ ਜਿਹਾ ਉਹਦੇ ਕਲਿੱਪਸ ਦਿਖਾ ਦੇ ਕੜੀਆਂ ਦੇ, ਬੜੇ ਸ਼ਾਨਦਾਰ ਹੈਗੀਆਂ, ਤੁਸੀਂ ਦੇਖ ਰਹੇ ਹੋ ਤਰ੍ਹਾਂ ਤਰ੍ਹਾਂ ਦੀਆਂ ਫੋਰ ਮੇਲ ਫੀਮੇਲ ਦੈਟਸ ਅ ਕੋ, ਕਈ ਹੈਗੇ ਨੇ ਯੂਨੀਕ, ਦੋਨੋਂ ਪਾ ਸਕਦੇ ਹੋ ਤੁਸੀਂ, ਤਰ੍ਹਾਂ ਡਿਫਰੈਂਟ ਨੇਮਸ, ਹਰ ਤਰ੍ਹਾਂ ਦੀ ਵਾਚ ਜੋ ਡਿਜ਼ਾਈਨਰ ਬ੍ਰਾਂਡਡ ਕਲੌਕਸ ਵਾਚ ਹੈਗੀਆਂ ਨੇ ਨਾ, ਉਹ ਇੱਕ ਖੰਡੇ ਦੇ ਵਿੱਚ ਪਾ ਕੇ ਹਰ ਤਰ੍ਹਾਂ ਦਾ ਬ੍ਰਾਂਡ ਬਣਾਇਆ ਹੋਇਆ। ਐਂਡ ਆਈ ਥਿੰਕ ਇਟਸ ਅ ਵੈਰੀ ਪ੍ਰਾਊਡ ਮੂਮੈਂਟ ਫॉर द ਕਮਿਊਨਿਟੀ ਟੂ ਫੀਲ ਕਿ ਜਿਹੜੇ ਵੱਡੇ ਵੱਡੇ ਬ੍ਰਾਂਡਡ ਵਾਚੀ ਉਹਦੇ ਵਿੱਚ ਇੱਕ ਦੁਕਾਨਾਂ ਦੇ ਵਿੱਚ ਇਹ ਵੀ ਪਈ ਹੋਏਗੀ। ਹਾਂਜੀ ਜ਼ਰੂਰ ਜ਼ਰੂਰ। ਹੁਣ ਕੁਛ ਉਸ ਤੋਂ ਅਲੱਗ ਚੀਜ਼ ਦੱਸੂਗੀ, ਉਹ ਕਾਫੀ ਕਾਮਨ ਹੈਗੀਆਂ ਚੀਜ਼ਾਂ, ਇਹ ਹੁਣ ਯੂਨੀਕ ਹੋਊਗੀ। ਪਰ ਜਦੋਂ ਇੱਕ ਗੱਲ ਹੁੰਦੀ ਹੈ ਬੰਦਾ ਇੱਦਾਂ ਮੋਢਾ ਕਰਕੇ ਗੱਲ ਕਰਦਾ ਨਾ ਹੌਲੀ ਜੀ, ਉਹ ਦੇਖ ਸਿੱਖਾਂ ਨੇ ਕੀ ਕੀਤਾ, ਦੇਖ ਸਿੱਖਾਂ ਨੇ ਕੀ ਕੀਤਾ, ਇਹ ਬੇਸ਼ੱਕ ਦੀ ਲਾਈਕ ਕਰਨਾ ਕਰੇ, ਨਾਮ ਤਾਂ ਬੜਾ ਬਣੇਗਾ ਨਾ ਚੀਜ਼ ਦਾ, ਬਟ ਜਿਹੜਾ ਬੰਦਾ ਇੱਕ ਸਿੰਸੀਅਰ ਹੁੰਦਾ, ਰੱਬ ਦਾ ਬੰਦਾ ਹੁੰਦਾ ਨਾ, ਉਹ ਤੁਸੀਂ ਜਿਹਨੇ ਕੁਛ ਨੇ ਕੀਤਾ ਨਾ ਉਹਨੂੰ ਤੁਸੀਂ ਵਧਾਈ ਦੇਵੋ, ਉਹਦੇ ਪਾਤਰ ਹੈਗਾ, ਉਹਨੂੰ ਦੇਣੀ ਚਾਹੀਦੀ ਹੈ, ਉਹਨੂੰ ਇਨਕਰੇਜ ਕਰੋ ਔਰ ਰੱਬ ਨੂੰ ਕਹੋ ਕਿ ਮੈਨੂੰ ਵੀ ਹਿੰਮਤ ਦੇ ਤੇ ਮੈਂ ਵੀ ਕੁਛ ਕਰਾਂ। ਹਾਂਜੀ, ਜੈਲਸੀ ਨਾਲ ਕੁਛ ਨਹੀਂ ਬਣਦਾ, ਜੈਲਸੀ ਨਾਲ ਕੁਛ ਨਹੀਂ ਬਣਦਾ। ਕਈ ਆਈਡੀਆਜ਼ ਅਸੀਂ ਲੁਕਾਉਂਦੇ ਰਹਿੰਦੇ ਆ, ਕੋਈ ਹੋਰ ਨਾ ਕਰ ਲੈ, ਪਰ ਅਸੀਂ ਖੁਦ ਵੀ ਨਾ ਕਰ ਪੈਂਦੇ, ਉਹਦਾ ਕੀ ਫਾਇਦਾ। ਫਿਰ ਇੱਕ ਚੀਜ਼ ਹੈ, ਅੱਜ ਕੱਲ੍ਹ ਜ਼ਮਾਨਾ ਹੈਗਾ, ਕੋਈ ਨਾ ਕੋਈ ਤੁਹਾਡੇ ਸਾਥ ਦਊਗਾ, ਇੱਕ ਟੀਮ ਐਫਰਟ ਹੁੰਦਾ ਹੈ। ਹੁਣ ਡੈਨੀ ਦਾ ਕਨਸੈਪਟ ਸੀ, ਪਰ ਡੈਨੀ ਖੁਦ ਉਹ ਚੀਜ਼ ਖੁਦ ਤਾਂ ਨਹੀਂ ਬਣਾ ਸਕਦਾ ਸੀ, ਇੱਕ ਟੀਮ ਹੈ, ਇੱਕ ਰਿਸੋਰਸਿਸ ਹੈਗਾ, ਪਲੈਨਿੰਗ ਕਰਨਾ ਪੈਂਦਾ, ਇਸ ਆਈਡੀਆ ਬਣਾਉਣ ਨੂੰ ਬੜੀ ਨੈਟਵਰਕ ਬਣ ਜਾਂਦੀ ਹੈ। ਬਾਕੀ ਬੜਾ ਪੜ੍ਹਨਾ ਡੈਨੀ ਸਿੰਘ ਦਾ ਆਸਟ੍ਰੇਲੀਆ ਤੋਂ, ਜਿਹਨੇ ਮੈਨੂੰ ਪਹਿਲਾਂ ਬ੍ਰੇਕ ਤੋਂ ਪਹਿਲਾਂ ਕਾਲ ਕਰਕੇ ਕਿਹਾ ਸੀਗਾ ਕਿ ਮੈਂ ਅਨਾਊਂਸ ਕਰਾਂ ਜਿਹੜੇ ਵੀ UK ਦੇ ਵਿੱਚ ਇਹਨੂੰ ਪਰਚੇਸ ਕਰਨਗੇ ਉਹਨਾਂ ਦਾ ਨਾਮ ਰੈਫਲ 'ਚ ਪਾਇਆ ਜਾਏਗਾ, ਜੋ 21 ਤਰੀਕ ਨੂੰ ਮੰਡੇ ਦਾ 21 ਦਸੰਬਰ ਰੈਫਲ ਹੋਏਗਾ, ਉਹਦਾ ਵਿਨਰ ਦਾ ਨਾਮ ਅਸੀਂ ਅਨਾਊਂਸ ਕਰਾਂਗੇ ਅਕਾਲ ਚੈਨਲ 'ਤੇ 21 ਤਰੀਕ ਦਸੰਬਰ। ਡੋਂਟ ਫੋਰਗੇਟ ਟੂ ਵਾਚ, ਉਹ ਵੀ ਪ੍ਰੋਗਰਾਮ ਡੈਡੀਕੇਟ ਕੀਤਾ ਜਾਏਗਾ ਖਾਲਸਾ 1699 ਵਾਚ ਦੇ ਉੱਪਰ, ਤੇ ਪਲੀਜ਼ ਡੋਂਟ ਫੋਰਗੇਟ ਇਟ। ਮੈਂ ਰਿਮਾਈਂਡਰ ਵੀ ਭੇਜ ਦਿੰਦਾ, ਇੱਕ ਵੀਕ ਪਹਿਲਾਂ ਵੀ ਰਿਮਾਈਂਡ ਕਰਾਂਗੇ, ਰੈਫਲ ਹੋਏਗਾ ਤੇ ਜੋ ਵੀ ਵਿਨਰ ਹੋਏਗਾ ਅਸੀਂ ਅਨਾਊਂਸ ਕਰਾਂਗੇ ਉਹਦੇ ਉੱਪਰ, ਆਫੀਸ਼ੀਅਲੀ ਤੁਹਾਨੂੰ ਦੱਸਾਂਗੇ ਕੌਣ ਵਿਨਰ ਹੈਗਾ, ਕਿਤੇ ਵੀ UK ਦੇ ਵਿੱਚ ਹੋਏਗਾ। ਤੇ ਮੈਂ ਨੰਬਰ ਫਿਰ ਰਿਪੀਟ ਕਰ ਦਿੰਦਾ ਜੋ ਸਕਰੀਨ ਉੱਪਰ ਹੈਗਾ 0121 551 1001। ਅਵਤਾਰ ਜੀ ਪ੍ਰਾਊਡ ਮੂਮੈਂਟ ਕਿ ਮੈਂ ਨਾ ਮੇਰੇ ਸਾਹਮਣੇ ਪਈਆਂ ਨੇ, ਮੈਂ ਦੇਖ ਰਿਹਾ ਤੇ ਇੱਕ ਯਕੀਨ ਨਹੀਂ ਆਉਂਦਾ ਪਿਆ ਕਿ ਨਾ ਕਿਸੇ ਨੇ ਐਡਾ ਵੱਡਾ ਕਨਸੈਪਟ ਕਰਕੇ ਐਕਸੀਕਿਊਟ ਕੀਤਾ ਪਿਆ ਵੀ ਇਨਟੂ ਦ ਮਾਰਕੀਟ। ਹਾਂਜੀ ਡੈਫੀਨਿਟਲੀ ਇਟਸ ਨਾਟ ਐਨ ਈਜ਼ੀ ਟਾਸਕ, very difficult task to bring such a quality and a brand into the market. ਪਰ ਵੱਡੀ ਪਤਾ ਕਿ ਨਾਲ ਮੈਨੂੰ ਗੱਲਾਂ ਯਾਦ ਆ ਰਹੀਆਂ ਹੁਣ, ਇੱਕ ਤਾਂ ਬੰਦਾ ਬਿਜ਼ਨਸ ਕਰਦਾ, ਉਹ ਆਪਣਾ ਨਾਮ ਬਣਾਉਂਦਾ, ਆਪਣਾ ਪੈਸਾ ਬਣਾਉਣਾ, ਉਹਨੇ ਉਸ ਮਕਸਦ ਤੇ ਬਿਜ਼ਨਸ ਕਰਦਾ ਹੈ। ਇਹਨੇ ਬੰਦੇ ਨੇ ਕਮਿਊਨਿਟੀ ਦਾ ਨਾਮ ਉੱਪਰ ਲੈ ਕੇ ਗਿਆ, ਉਹਨੇ ਨਾਮ ਰੋਸ਼ਨ ਕੀਤਾ ਕਮਿਊਨਿਟੀ ਦਾ ਦੁਨੀਆ ਦੇ ਵਿੱਚ। ਐਗਜ਼ੈਕਟਲੀ ਦੈਟਸ ਇਟ। ਉਹ ਇੱਕ ਕਿਸਮ ਦੀ ਬਿਜ਼ਨਸ ਤਾਂ ਕਰਦੇ ਰਹਿੰਦੇ, ਪਰ ਉਸ ਦਾ ਇੱਕ ਹੋਰ ਮਕਸਦ ਸੀ to establish the Khalsa brand, bring that to the bigger market. ਜਦੋਂ ਅਵਤਾਰ ਸਿੰਘ ਨੇ ਕਿਹਾ, ਮੈਂ ਇੱਥੋਂ ਵੀ ਵਰਡ ਪਿਕ ਕਰਦਾ ਪਿਆ, ਉਹਨਾਂ ਦੇ ਬਿਜ਼ਨਸਿਸ ਹੈਗੇ ਨੇ, he didn't have to do it, ਉਹਨਾਂ ਦੇ ਬਿਜ਼ਨਸ ਬੜੇ ਫਲਰਿਸ਼ ਕਰ ਰਹੇ ਨੇ, ਵੈਲ ਸੈਟਲਡ, ਵੈਲ ਸੈਲਫ ਮੇਡ ਬਿਜ਼ਨਸਮੈਨ ਇਨ ਆਸਟ੍ਰੇਲੀਆ ਦੇ ਵਿੱਚ ਹੈ, ਲੇਕਿਨ ਹੀ ਡਿਸਾਈਡਡ ਦੈਟ ਆਈਡੀਆ ਉਹਨਾਂ ਦੇ ਦਿਮਾਗ 'ਚ ਆਇਆ, ਉਹਨਾਂ ਨੂੰ ਆਪਣੇ ਅਕਾਲ ਤਖਤ ਦੀ ਡ੍ਰੀਮ ਆਈ, ਉਹਨਾਂ ਨੇ ਖੰਡਾ ਦੇਖਿਆ ਐਂਡ ਉਹ ਸਾਰਾ ਕੁਝ ਛੱਡ ਕੇ ਦਿਨ ਰਾਤ ਇਹਦੇ ਪਿੱਛੇ ਲੱਗ ਗਏ, ਸਮਥਿੰਗ ਸਿੱਖਾਂ ਦਾ ਨਾਮ ਕਰਨ ਲਈ। ਬੜੀ ਵੱਡੀ ਗੱਲ ਹੈ, ਬੜੀ ਸੈਕਰੀਫਾਈਸ ਹੈ ਯਾਰ, ਇਹਦੇ ਵਿੱਚ ਉਹਨਾਂ ਨੇ ਆਪਣਾ ਨਹੀਂ ਸੋਚਿਆ, but he wanted to do something extraordinary. The bigger picture. Big vision. ਅਵਤਾਰ ਜੀ ਇਹ ਕੋਈ ਆਮ ਆਦਮੀ ਨਹੀਂ ਕਰ ਸਕਦਾ। Definitely. ਪਤਾ ਇੱਦਾਂ ਦੇ ਜਿਹੜੇ ਬੰਦੇ ਹੁੰਦੇ ਨੇ, ਉਹਨਾਂ ਨੂੰ ਰੱਬ ਚੁਣਦਾ ਹੈ। ਮੈਂ ਇੱਕ ਤੁਹਾਨੂੰ ਥੋੜ੍ਹਾ ਜਿਹਾ ਬਾਹਰ ਨਹੀਂ ਜਾਂਦਾ, ਅਸੀਂ ਕਹਿੰਦੇ ਹਾਂ ਕਿ ਹੈਲ ਐਂਡ ਹੈਵਨ ਹੈਗਾ, ਜੰਨਤ ਹੈਗੀ ਹੈ ਕਿਤੇ, ਸਭ ਕੁਛ ਇੱਥੇ ਹੈ, ਐਵਰੀਥਿੰਗ ਇਜ਼ ਹੇਅਰ। ਜਦੋਂ ਰੱਬ ਕਿਸੇ ਬੰਦੇ ਨੂੰ ਇੱਦਾਂ ਚੂਜ਼ ਕਰਦਾ ਹੈ, ਸਾਡੇ ਦਿਮਾਗ 'ਚ ਆਉਂਦਾ ਇੱਕ ਗੱਲ ਕਿ ਰੱਬ ਨੇ ਉਹਨੂੰ ਕਿਉਂ ਚੂਜ਼ ਕੀਤਾ, ਮੈਨੂੰ ਕਿਉਂ ਨਹੀਂ ਕੀਤਾ। ਜੈਲਸੀ ਆ ਗਈ ਨਾ ਉਹਦੇ ਵਿੱਚ ਇਮੀਡੀਏਟਲੀ। ਕੋਈ ਮਕਸਦ ਹੈ, ਕੋਈ ਅੱਛੇ ਕੰਮ ਕੀਤੇ ਨੇ ਐਸੇ ਜਨਮ ਵਿੱਚ ਉਸ ਇਨਸਾਨ ਨੇ, ਔਰ ਉਹਦਾ ਫਲ ਐਸੇ ਜਨਮ ਵਿੱਚ ਰੱਬ ਨੇ ਉਹਨੂੰ ਹੁਣ ਹੀ ਦਿੱਤਾ ਹੈ, ਨਾ ਕਿ ਅਗਲੇ ਜਨਮ ਦੇ ਵਿੱਚ। ਬਿਲਕੁਲ ਸਹੀ। ਟਾਈਮ ਬੜੀ ਫਾਸਟ ਚੱਲ ਰਿਹਾ, ਅਸੀਂ ਕਾਫੀ ਇਮੋਸ਼ਨਲ ਗੱਲਾਂ ਵੀ ਕਰਨ ਲੱਗ ਜਾਂਦੇ ਨੇ। ਜਦੋਂ ਤੁਸੀਂ ਦੇਖੋਗੇ ਨਾ ਵਾਚ ਨੂੰ, ਬੜਾ ਇਮੋਸ਼ਨਲ ਹੈ, ਵੈਸੇ ਪੱਕੀ ਗੱਲ ਹੈਗੀ ਹੈ।
एक दफ़ा फिर ही असी थोनों स्क्रीन ते दिखा देने डिफरेंट डिफरेंट टाइप ऑफ वॉचिस है ने हर वॉच दे विच खंडा हैगा कोई छोटा किता कोई वड्डा हैगा तरह तरह दी वॉचिस उन्हां दे डिफरेंट नाम हैगे ने औरत लई कौर लई हैगा और आदमी लई वॉचिस हैगे ने पर कई मिक्स हैगे कि दोनों पा सकते हैगे ने ਉਹਦੇ 'ਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈਗੀ ਕਿ ਤੁਸੀਂ ਪਾ ਸਕਦੇ ਨਹੀਂ ਪਾ ਸਕਦੇ ਤੁਸੀਂ ਸ਼ੋਅ ਦੇ ਦਰਮਿਆਨ ਕਾਲ ਕਰਿਓ 012155111001 ਤੁਸੀਂ ਇਹ ਨੰਬਰ ਤੇ ਕਾਲ ਕਰਕੇ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਕਰਨੀ ਤੁਸੀਂ ਕਰੋ ਐਂਡ ਦੇ ਹੈਡ ਆਫਿਸ ਵਿਲ ਬੀ ਏਬਲ ਟੂ ਆਨਸਰ ਯੂਰ ਕੁਐਸਚਨਸ ਔਰ ਅੱਗੇ ਵੀ ਜਿਹੜਾ ਸਾਡੇ ਡੀਲਰ ਹੈਗੇ ਯੂਕੇ ਦੇ ਵਿੱਚ ब्रांड जरा एम्बेसडर अवतार सिंह अवतार जी तुसी कुछ अद्धे मिनट की कहना चाहते हो तो रैप इट अप बस कहना सी इस वॉच ते कल्ली फेस ते भी नहीं फेस ते खंडा दी गल नहीं ਉਹਦੇ ਪਿੱਛੇ ਵੀ ਹੈਗਾ ਅੱਛਾ ਪਿੱਛੇ ਵੀ ਹੈਗਾ ਲਿਖਿਆ ਨਿਸ਼ਚੈ ਕਰ ਆਪਣੀ ਜੀਤ ਕਰੋ ਤਾਂ ਉੱਪਰ ਖਾਲਸਾ ਸਿੱਖ ਸਿੰਘਾਂ ਨੇ ਖੰਡਾ ਵੀ ਪਿਆ ਕੀ ਬਾਤ ਹੈ ਇਸ ਤੇ ਮਤਲਬ ਹੈ there's a lot of thought that's gone into these watches that to remind everybody wearing ਤੇ ਦਾ ਵਿਜ਼ਨ ਕੀ ਹੈ ਤੁਸੀਂ ਕੁਝ ਸੋਚ ਕੇ ਆਪਣਾ ਜੀਤ ਕਰੋ ਕੋਈ ਵੀ ਮਕਸਦ ਕੋਈ ਵੀ ਆਈਡੀਆ ਹੈਗਾ ਤੁਸੀਂ ਉਸ ਨੂੰ ਲੈ ਕੇ ਕੰਪਲੀਟ ਕਰੋ just the same way that Danny has done this with the watches is to inspire the whole generation ਤਾਂ ਕੁਛ ਅਸੀਂ ਬਣਾਈਏ ਨਾਮ ਰੋਸ਼ਨ ਕਰੀਏ ਸਾਰਾ ਰਿਚ ਹੈਰੀਟੇਜ ਨੂੰ ਚੇਤਾ ਰੱਖੀਏ ਤਾਂ ਉਹਨੂੰ ਅਸੀਂ ਸਭ ਦੁਨੀਆ ਦੇ ਵਿੱਚ ਫਲਰਿਸ਼ ਕਰੀਏ अवतार जी थैंक यू सो मच टाइम बड़ी फास्ट जा रहा बहुत बहुत एप्रीशिएट करते हैं तुसी टाइम कट के आए हो बड़ी दूरों आया अवतार जी पर दैन ये भी सेवा करते हैं रिप्रजेंट कर रहे हैं वॉच नूं ब्रांड एम्बेसडर है यूके दे विच डीलर बर्मिंघम विच हैगा जो तुसी नंबर कॉल करोगे सारी इन्फॉर्मेशन मिलेगी अ वेरी प्राउड मोमेंट फॉर द सिख कम्युनिटी एंड आई सैल्यूट डैनी सिंह इन आस्ट्रेलिया कि इन्ना दा ब्रिलियंट आइडिया उहदे दिमाग च आके बड़े कुछ बड़े होने ने वापस गई उन्हें फिर बड़े होंगे जो फाइनल आया फिर वो बाहर निकली मार्केट में हाँ जी इस तरह अकाल चैनल में हमेशा सपोर्ट करते रहो मिशन साड़ी अकाल चैनल का मकसद होंगे कि असी कोई इदा के प्रोग्राम लैके आइए ताकि साढ़े कम्यूनिटी का फायदा हो सके तुम सानू हमेशा सपोर्ट करते हो इन रिटर्न असी एजुकेशनल इंफॉर्मेटिव शो लैके आने एजुकेशन शो लैके आने कुछ ना कुछ किसी ने अच्छा काम किया दुनिया चो लैके आने नेक्स्ट वीक सेम टाइम सेम प्लेस फिर मुलाकात होगी आप फतेह बुलाइए जी वाहिगुरू जी का खालसा वाहिगुरू जी की फतेह।